गुरु जी की जुड़ बैठी प्यारी सत्संग जी, वाहिगुरु जी का खालसा, वाहिगुरु जी की फतेह। गुरमुख प्यारियो, आपां जी बहुत वड्डे भागां वाले हाँ जिन्हां नूं मालक ने 84 लाख जून दे विच्चों मुखी बनाया। एक घर 84 लाख जून का एक इंसान है जिंदे कोले इन्नी अकल है कि वह शेर नूं भी आपदे मुताबक नचा सकदा, पिंजरे च कैद कर सकदा, क्योंकि इन्दे कोले दूसरियां जूनां दे नालों अकल, कला, हुनर, सोझी ज़्यादा। हुण जो सफ़र ते चलिया होया है तो कौन है? एक तो आपां शरीर दा सफ़र करदे हां, जिवें तुसीं सफ़र करके इत्थे आए, रिश्तेदारियां च जाने, सफ़र तय करके जाने। लेकिन गुरु ग्रंथ साहिब महाराज की बाणी दे विच जो सफ़र ते चलिया वो कौन है? वह है साडा मन, जिन्हों अंग्रेजी विच माइंड कहने, हिंदी विच मनुआ कहने, पंजाबी विच मन कहने। वो मन सफ़र ते चलिया कदों? चलिया सी सतयुग दे विच। कदों चलिया सी? मालक ने चार युगों की चौंकड़ी बनाई है। सतयुग दे विच साडा मन सफ़र ते चलिया जूनां दे विच, 84 लाख जून दे विच। अगे दी अगे एक जून चो दूसरी जून घूमदा घूमदा सफ़र ते बड़ी दूर निकल गया। दूर निकले हुए नूं मालक ने देखिया भी अड्डो अड्डी जूनां दे विच थोड़ी थोड़ी सिमरन कीता, ते मालक ने उहदा कैलकुलेशन कराया। जदों कैलकुलेशन कीता देखिया कि इन्हां दा हुण हक बनदा है, भी इन्हां नूं एक चांस दे के देखिए। उन्हां मना नूं फिर मालक ने चांस किहड़ा दिता? सब तो श्रेष्ठ जूनी मनुख जामा दिता। हुण अपने मन नूं ये मनुख जामा मिलिया होया है। हुण जिहड़ा साडा मन है इसने मालक नूं मिलना है। जिन्नी देर मालक नूं मिलदा नहीं उन्नी देर ये वापस करे नहीं जाएगा। जिन्नी देर मिलता नहीं उन्नी देर ये इच्छा दे मुताबक, देखो इच्छा दे मुताबक एक जून चो दूसरी जून च जा रहा। हुण महाराज कहिंदे भी तुहाडे मन नूं मैं इच्छाधारी बनाया है। कि साडा मन मालक दा बच्चा है, जिवें आपां बच्चे नूं कह दिंदे पुत जो चाहीदा दस दी, है ना, मंग की चाहीदा। इस तरह मालक ने जदों इत्थे भेजा अपने मन बच्चे नूं ते उहनूं एक पट्टी दित्ती साफ, मतलब कहण दा कि उहदे ते कुछ भी उकरिया होया नहीं सी, कुछ भी लिखिया होया नहीं सी। मालक कहिंदे भी तेरा फैसला जिहड़ा कीता जाएगा ये फट्टी ते जो लिख के लैके आएगा उहदे मुताबक कीता जाएगा। हुण मन बच्चे ने फट्टी दे उत्ते लिखणा सी मालक दा, सानू नहीं पता भी की लिखना सी। सानू गुरु ग्रंथ साहिब महाराज की बाणी गुरु दस रहे ने, गुरबाणी दे विच भगत दस रहे ने, गुरबाणी दे विच सिख दस रहे ने, भट दस रहे ने, गुरु साहिबान दस रहे ने भी तुसी आ लिखना पट्टी दे उत्ते। लिखना सी एक दा, किंदा लिखना सी? जो महाराज कहिंदे सभना जिया का एक दाता, करन कारण प्रवेग है, उस मालक बारे लिखना सी। उन्दी लिखण की बजाए असी दूजे का लिख के लैके जाने बहुत गिनती, पर हुण आपां नूं ज्ञान आ गया आप एक दा ही लिख के लैके जावांगे, दूसरे का नहीं लिखांगे। तो जिहड़ा दूसरा है वह कौन है? जे दुनियावी चीज़ां मंग के लैके जावांगे तो समझ लो असी काल का लिख के लै गए, तो जे काल का लिख के लै गए तो दोबारा फिर जून चाहना पेगा। हुण महाराज गुरबाणी दसदे ने कहिंदे आपे पट्टी कलम आप उपर लेख भी तूं, आपे कहिए नानका कहिंदे आपे पट्टी कलम आप उपर लेख भी तूं, एको कहिए नानका दूजा काहे को। कहिंदे दूजा काहे सिमरिए जम्मे ते मर जाए, कहिंदे दूसरा नहीं सिमरना जिहड़ा जम्मिया ते जिन्हें मर जाना। तो हुण जम्मिया कौन आ? जमदा मन तो मरदा ही नहीं, आ शरीर आ जिहड़ा ये खत्म हो जाता,
ਦੁਬਾਰਾ ਫਿਰ ਦੂਸਰਾ ਸਰੀਰ ਦਿੱਤਾ ਜਾਂਦਾ, ਉਹ ਖਤਮ ਹੋ ਜਾਂਦਾ, ਮਨ ਨਹੀਂ ਮਰਦਾ। ਮਨ ਜੋਤ ਰੂਪ ਉਹੀ ਰਹਿੰਦਾ। ਮਹਾਰਾਜ ਕਹਿੰਦੇ ਜੋਤ ਉਹਾ ਜੁਗਤ ਸਾਇੰਸ ਹੈ ਕਾਇਆ ਫਿਰ ਉਪਲਟੀ ਹੈ। ਕਾਇਆ ਬਦਲ ਦਿੱਤੀ ਜਾਂਦੀ ਹੈ, ਜੋਤ ਉਹੀ ਰਹਿੰਦੀ ਹੈ, ਉਹੀ ਜੋਤ ਇਹ ਸਫ਼ਰ ਕਰਦੀ ਹੈ ਜੂਨਾਂ ਦੇ ਵਿੱਚ। ਹੁਣ ਗੁਰਮੁਖ ਪਿਆਰਿਓ, ਆਪਾਂ ਨੂੰ ਗਿਆਨ ਆ ਗਿਆ, ਆਪਾਂ ਹੁਣ ਦੂਸਰੇ ਦਾ ਨਹੀਂ ਲਿਖਣਾ। ਮਤਲਬ ਕਹਿਣ ਦਾ ਇਹ ਆ ਕਿ ਦੁਨਿਆਵੀ ਚੀਜ਼ਾਂ ਦੀ ਮੰਗ ਨਹੀਂ ਰੱਖਣੀ, ਕਾਲ ਦੀ ਪੂਜਾ ਨਹੀਂ ਕਰਨੀ। ਇੱਥੇ ਆਪਣੇ ਗੁਰਮੁਖ ਆਉਂਦੇ ਹੁੰਦੇ ਨੇ, ਅੱਜ ਵੀ ਆਏ ਨੇ ਰਾਏਕੋਟ ਤੋਂ ਮਨੂ ਜੀ, ਉਹਨਾਂ ਦੇ ਮਾਸੀ ਜੀ ਸੰਗਤ ਵਿੱਚ ਆਉਂਦੇ ਨੇ। ਤੋ ਪਿੱਛੇ ਜੇ ਆਪਣੇ ਕੋਲ 2-3 ਵਾਰੀ ਉਹਨਾਂ ਨੇ ਪੜਾਅ ਵੀ ਕੀਤਾ, ਉਹਨਾਂ ਦਾ ਪ੍ਰੈਕਟੀਕਲ ਹੋਇਆ। ਪਹਿਲਾਂ ਉਹਨਾਂ ਨੇ ਨਾਮਦਾਨ ਲਿਆ ਸੀ, ਚਲੋ ਅਭਿਆਸ ਕੀਤਾ, ਅੱਗੇ ਦੀਆਂ ਜਿਹੜੀਆਂ ਸੀਗੀਆਂ ਪੁਆਇੰਟ ਉਹ ਜਦੋਂ ਕਲੀਅਰ ਹੋਏ ਅਤੇ ਉਹਨਾਂ ਨੇ ਦੱਸਿਆ ਕਿ ਮੈਂ ਆਹ ਕੰਮ ਕਰਨ ਲੱਗੀ ਸੀ ਅਤੇ ਮੈਨੂੰ ਆਵਾਜ਼ ਆਈ ਵੀ ਇਹ ਕਾਲ ਦੀ ਪੂਜਾ। ਜੋ ਘਰ ਦੇ ਵਿੱਚ ਅਸੀਂ ਜੋਤ ਧੂਫ ਅਗਰਬੱਤੀ ਕਰਦੇ ਹਾਂ ਇਹ ਕਾਲ ਦੀ ਪੂਜਾ ਹੈ, ਨਿਰੰਕਾਰ ਦੀ ਪੂਜਾ ਇਹ ਨਹੀਂ ਹੈ। ਆਪਾਂ ਪੁੱਛਿਆ ਮਹਾਰਾਜ ਮਾਲਕ ਦੀ ਪੂਜਾ ਕਿਹੜੀ ਆ ਜਿਹੜੀ ਅਸੀਂ ਕਰੀਏ, ਉਹ ਕਹਿੰਦੇ ਜੋ ਤੁਹਾਡੇ ਕੰਨਾਂ ਦੇ ਵਿੱਚ ਅਨਹਦ ਸ਼ਬਦ ਨਾਮ ਸੁਣਦਾ ਹੈ ਨਾ, ਜੇ ਤੁਸੀਂ ਉਹਨੂੰ ਸੁਣ ਰਹੇ ਹੋ ਤਾਂ ਤੁਹਾਡਾ ਮਨ ਪੂਜਾ ਕਰਦਾ। ਕਹਿੰਦੇ ਪੂਜਾ ਕੀਜੈ ਨਾਮ ਧਿਆਈ ਹੈ, ਬਿਨ ਨਾਵੇਂ ਪੂਜ ਨਾ ਹੋਈ। ਜਿਹੜਾ ਆਰਟੀਫਿਸ਼ਲ ਹੈ ਜੋਤ, ਆਪਾਂ ਅਗਰਬੱਤੀ ਲਾਈ ਉਹ ਤਾਂ ਖਤਮ ਹੋ ਗਈ, ਉਹ ਤਾਂ ਥੋੜ੍ਹੇ ਚਿਰ 'ਚ ਹੀ ਖਤਮ ਹੋ ਗਈ। ਇਸੇ ਤਰ੍ਹਾਂ ਜੇ ਕੋਈ ਬੰਦਾ ਨਸ਼ਾ ਕਰਦਾ ਉਹ ਨਸ਼ਾ ਵੀ ਥੋੜ੍ਹੇ ਚਿਰ ਬਾਅਦ ਲਹਿ ਜਾਂਦਾ। ਇੱਕ ਨਸ਼ਾ ਜਿਹੜਾ ਲੈਂਦਾ ਹੀ ਨਹੀਂ, ਉਹ ਕਿਹੜਾ ਨਸ਼ਾ ਹੈ? ਉਹ ਹੈ ਨਾਮ ਦਾ, ਨਾਮ ਦੀ ਖੁਮਾਰੀ। ਜੇ ਕਿਤੇ ਉਹ ਚੜ ਗਈ ਨਾ, ਉਹ 24 ਘੰਟੇ ਤੁਹਾਡੇ ਪੈਰ ਧਰਤੀ 'ਤੇ ਨਹੀਂ ਲੱਗਦੇ। 24 ਘੰਟੇ ਉਹ ਸਰੂਰ, ਉਹ ਨਸ਼ਾ, ਉਹ ਖੁਮਾਰੀ ਚੜ੍ਹੀ ਰਹਿੰਦੀ ਹੈ। ਇਹਦਾ ਮਤਲਬ ਕਿ ਅੰਤਰ ਹੈ, ਕਾਲ ਦੀ ਪੂਜਾ ਅਤੇ ਨਿਰੰਕਾਰ ਦੀ ਪੂਜਾ ਵਿੱਚ ਬਹੁਤ ਅੰਤਰ ਆ। ਅਸੀਂ ਨਿਰੰਕਾਰ ਦੀ ਪੂਜਾ ਕਰਨੀ ਹੈ, ਕਾਲ ਦੀ ਪੂਜਾ ਨਹੀਂ ਕਰਨੀ। ਕਾਲ ਦੇ ਨਾਲ ਤਾਂ ਸਾਡੀ ਫਾਈਟ ਆ, ਕਾਲ ਨਾਲ ਕੀ ਹੈ ਸਾਡਾ ਯੁੱਧ। ਹੁਣ ਤੱਕ ਅੱਗੇ ਵੀ ਆਪਾਂ ਦੱਸਿਆ, ਅੱਜ ਫਿਰ ਮੈਂ ਤੁਹਾਨੂੰ ਰਿਪੀਟ ਕਰਾ ਦਿਆਂ, ਹੁਣ ਤੱਕ ਜਦੋਂ ਦੇ ਆਪਾਂ ਪੈਦਾ ਹੋਏ ਹਾਂ, ਚਾਹੇ ਬੁਖਾਰ ਚੜਿਆ, ਚਾਹੇ ਪੇਟ ਦਰਦ ਹੋਇਆ, ਚਾਹੇ ਕੋਈ ਟੈਨਸ਼ਨ ਪਈ, ਚਾਹੇ ਪੈਸੇ 'ਚ ਕਮੀ ਆਈ, ਅਤੇ ਉਹ ਕਿੰਨੇ ਪਾਈ? ਕਾਲ ਨੇ ਪਾਈ, ਮਾਲਕ ਨੇ ਨਹੀਂ ਪਾਈ। ਅਸੀਂ ਫਟਾਫਟ ਮਾਲਕ ਨੂੰ ਕਹਿ ਦਿੰਦੇ ਹਾਂ ਵੀ ਤੇਰਾ ਨਾਮ ਵੀ ਜਾਪਦੇ ਹਾਂ, ਤੂੰ ਐਂ ਕਰਤਾ, ਤੂੰ ਬੁਖਾਰ ਚੜ੍ਹਾਤਾ, ਤੂੰ ਉਹ ਕਰਤਾ, ਦੁਖੀ ਕਰਤਾ, ਹੈ ਨਾ। ਮਾਲਕ ਦੁੱਖ ਨਹੀਂ ਦਿੰਦਾ। ਦੁਨਿਆਵੀ ਆਪਾਂ ਮਾਂ ਪਿਓ ਹਾਂ, ਆਪਾਂ ਆਪਣੇ ਬੱਚਿਆਂ ਨੂੰ ਦੁੱਖ ਦਿੰਦੇ ਹਾਂ ਜੀ? ਨਹੀਂ ਨਾ ਦਿੰਦੇ। ਇਸੇ ਤਰ੍ਹਾਂ ਅਕਾਲ ਪੁਰਖ ਸਾਰਿਆਂ ਦਾ ਮਾਤਾ ਪਿਤਾ, ਇੱਕ ਪਿਤਾ ਇੱਕ ਸਕੇ ਹਮ ਬਾਰਕ। ਦੱਸੋ ਉਹ ਦੁੱਖ ਦੇਗਾ? ਉਹ ਤਾਂ ਸੁੱਖ ਦੇਗਾ, ਅਤੇ ਦੁੱਖ ਕੌਣ ਦਊਗਾ? ਲਾਗਡਾਟ ਵਾਲਾ ਕੌਣ ਦਊਗਾ ਜੀ, ਜਿਹਦੇ ਨਾਲ ਸਾਡੀ ਦੁਸ਼ਮਣੀ ਪੈ ਗਈ ਉਹਦੇ ਨਾਲ, ਅਤੇ ਹੁਣ ਕਾਲ ਸਾਡੇ ਨਾਲ ਦੁਸ਼ਮਣੀ ਪਾਈ ਬੈਠਾ, ਅਤੇ ਹੁਣ ਉਹ ਸਾਨੂੰ ਸੁਖੀ ਤਾਂ ਰਹਿਣ ਨਹੀਂ ਦੇਗਾ। ਮਹਾਰਾਜ ਗੁਰਬਾਣੀ ਦੇ ਵਿੱਚ ਦੱਸਦੇ ਨੇ, ਕਹਿੰਦੇ ਜਬ ਲੱਗ ਸ਼ਬਦ, ਸ਼ਬਦ ਮੀਨਜ ਨਾਮ, ਅਨਹਦ ਧੁਨ ਜਿਹੜੀ ਕੰਨਾਂ 'ਚ ਕੰਟੀਨਿਊ ਚੱਲਦੀ ਹੈ। ਕਹਿੰਦੇ ਜਬ ਲੱਗ ਸ਼ਬਦ ਭੇਦ ਨਹੀਂ ਆਇਆ, ਤਬ ਲੱਗ ਕਾਲ ਸਤਾਏ। ਸਤਾਉਣਾ ਮੀਨਜ ਤੰਗ ਕਰਨਾ। ਕਹਿੰਦੇ ਉਨੀ ਦੇਰ ਕਾਲ ਤੰਗ ਕਰੇਗਾ ਜਿੰਨੀ ਦੇਰ ਸ਼ਬਦ ਦਾ ਭੇਦ ਨਹੀਂ ਆਏਗਾ। ਫਿਰ ਕੀ ਕਹਿੰਦੇ? ਕਹਿੰਦੇ ਤੁਸੀਂ ਸ਼ਬਦ ਨੂੰ ਪਛਾਣੋ, ਨਾਮ ਨੂੰ ਪਛਾਣੋ। ਜਿਵੇਂ ਆਪਾਂ ਘਰ ਦੇ ਮੈਂਬਰ ਇੱਕ ਦੂਸਰੇ ਦੀ ਆਵਾਜ਼ ਪਛਾਣਦੇ ਹਾਂ, ਇੱਕ ਦੂਸਰੇ ਦਾ ਚਿਹਰਾ ਮੋਹਰਾ ਪਛਾਣਦੇ ਹਾਂ ਜਿਨ੍ਹਾਂ ਨੂੰ ਮਿਲੇ ਹੁੰਦੇ ਹਾਂ, ਇਸੇ ਤਰ੍ਹਾਂ ਆਪਾਂ ਮਾਲਕ ਦੀ ਆਵਾਜ਼ ਦੀ ਪਛਾਣ ਕਰਨੀ ਹੈ, ਜਿਸ ਨੂੰ ਨਾਮ ਸ਼ਬਦ ਅਨਹਦ ਧੁਨ ਸਹਿਜ ਧੁਨ ਤੂਰ ਕਹਿੰਦੇ ਨੇ, 5 ਸ਼ਬਦ ਕਹਿੰਦੇ ਨੇ, ਗੁਪਤੀ ਬਾਣੀ ਕਹਿੰਦੇ ਨੇ, ਸੱਚੀ ਬਾਣੀ ਕਹਿੰਦੇ ਨੇ, ਸੱਚਾ ਸ਼ਬਦ ਕਹਿੰਦੇ ਨੇ, ਹਰ ਕੀ ਕਥਾ ਕਹਿੰਦੇ ਨੇ, ਬੜੇ ਸਾਰੇ ਨਾਂ ਰੱਖੇ ਨੇ। ਉਸ ਆਵਾਜ਼ ਨੂੰ ਪਛਾਣੋ, ਮਾਲਕ ਦੀ ਆਵਾਜ਼ ਨੂੰ। ਅਤੇ ਜਦੋਂ ਤੁਸੀਂ ਮਾਲਕ ਦੀ ਆਵਾਜ਼ ਨੂੰ ਪਛਾਣ ਲਵੋਗੇ ਤਾਂ ਫਿਰ ਮਾਲਕ ਆਪ ਹੀ ਤੁਹਾਨੂੰ ਆਪਦਾ ਚਿਹਰਾ ਦਿਖਾਏਗਾ, ਆਪਦਾ ਦਰਸ਼ਨ ਦੇਗਾ। ਇੱਥੇ ਮੈਂ ਇੱਕ ਖੁਲਾਸਾ ਕਰਦਿਆਂ, ਇੱਕ ਤਾਂ ਆਪਾਂ 5 ਪਿਆਰਿਆਂ ਦੁਆਰਾ ਵਿਧੀ ਲਾ ਕੇ ਆਪਾਂ ਸੱਚ ਨੂੰ ਦੇਖਦੇ ਹਾਂ, ਮਾਲਕ ਨੂੰ ਦੇਖਦੇ ਹਾਂ, ਜਰੇ ਜਰੇ ਵਿੱਚ, ਕਣ ਕਣ ਵਿੱਚ ਦੇਖਦੇ ਹਾਂ। ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਲਈ ਸੰਚ ਪਾਈ ਗੁਰਮੁਖ ਨੇ, ਦੇਖਦੇ ਹੋ ਨਾ ਤੁਸੀਂ
ਜੁੱਤੀ ਲਾ ਕੇ ਆ ਦੇਖਦੇ ਹੋ ਨਾ ਮਾਲਕ ਨੂੰ, ਐ ਨੇੜੇ ਹੀ ਆ, ਹਾਂਜੀ। ਇੱਕ ਅੰਦਰ ਦੀ ਜਾਣਾ ਸ਼ਬਦ ਨੂੰ ਸੁਣ ਕੇ। ਇੱਥੇ ਕਈ ਗੁਰਮੁਖ ਭਾਈ ਸਾਹਿਬ ਤੋਂ ਸਿੱਖ ਕੇ ਆਪਦੀ ਮੱਤ ਅਪਣਾ ਰਹੇ ਨੇ। ਭਾਈ ਸਾਹਿਬ ਨੇ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੱਤ ਅਪਣਾਈ ਔਰ ਉਹਨਾਂ ਦੇ ਮੁਤਾਬਕ ਸਾਨੂੰ ਦੱਸਿਆ। ਅਤੇ ਕੁਛ ਉੱਠ ਕੇ ਗੁਰਮੁਖ ਕਹਿ ਦਿੰਦੇ ਨਹੀਂ ਜੀ ਸਿਮਰਨ ਦੀ ਲੋੜ ਨਹੀਂ। ਅਤੇ ਮਹਾਰਾਜ ਨੇ ਗੁਰਬਾਣੀ ਕਹਿੰਦੇ ਰਸਨਾ ਜਪਤੀ ਤੂੰ ਹੀ ਤੂੰ ਹੀ, ਅਤੇ ਹੁਣ ਜਪਣਾ ਨਹੀਂ ਰਸਨਾ ਨੇ ਜੀ। ਕੋਈ ਰਾਮ ਰਾਮ ਜਪਦਾ, ਕੋਈ ਵਾਹਿਗੁਰੂ ਵਾਹਿਗੁਰੂ ਜਪਦਾ, ਕੋਈ ਅੱਲਾ ਅੱਲਾ ਜਪਦਾ, ਜਪਣਾ ਹੈ ਵਾਹ ਰਸਨਾ ਜਪਤੀ ਤੂੰ ਹੀ ਤੂੰ ਹੀ। ਫਿਰ ਕਹਿੰਦੇ ਜੀ ਸ਼ਬਦ ਨਹੀਂ ਸੁਣਨਾ, ਸ਼ਬਦ ਸੁਣਨਾ ਤਾਂ ਪ੍ਰਭੂ ਮਿਲਾਪ ਹੋਣਾ ਅਤੇ ਉਹਨੇ ਦਰਸ਼ਨ ਦੇਣੇ ਆ। ਅਨਹਦ ਬਾਣੀ ਗੁਰ ਸ਼ਬਦ ਜਾਣੀ ਹਰਨਾਮ ਹਰ ਰਸ ਭੋਗੋ ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਕਹਿੰਦੇ ਅਨਹਦ ਬਾਣੀ ਨੂੰ ਗੁਰੂ ਦਾ ਸ਼ਬਦ ਜਾਣਿਓ ਫਿਰ ਤੁਹਾਨੂੰ ਮਾਲਕ ਆਪ ਮਿਲਣ ਆਏਗਾ। ਫਿਰ ਬਾਬਾ ਫਰੀਦ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਬਿਲਕੁਲ ਹੀ ਕਲੀਅਰ ਕਰ ਗਏ। ਕਹਿੰਦੇ ਮਾਲਕ ਮਲਕ ਜੇ ਕੰਨੀ ਸੁਣੀਂਦਾ, ਮਲਕ ਜੇ ਮਾਲਕ ਬਾਰੇ ਕਿਹਾ ਨਾ, ਜੇ ਕੰਨੀ ਸੁਣੀਂਦਾ ਮੂੰਹੋਂ ਮੂੰਹੋਂ ਦਿਖਾਲੇ ਆਏ। ਕਹਿੰਦੇ ਫਿਰ ਉਹ ਆਪਦੇ ਦਰਸ਼ਨ ਦਿੰਦਾ ਦਿਖਾਉਂਦਾ ਵੀ ਆਹ ਹੈ ਮੇਰਾ ਸਰੂਪ, ਆਹ ਮੈਂ, ਆਹ ਹੈ ਪ੍ਰਕਾਸ਼ ਹੀ ਪ੍ਰਕਾਸ਼। ਉਹਨਾਂ ਗੁਰਮੁਖਾਂ ਦੇ ਲਈ ਜਿਹੜੇ ਕਹਿੰਦੇ ਅਨਹਦ ਸ਼ਬਦ ਨੂੰ ਨਹੀਂ ਸੁਣਨਾ, ਨਾਮ ਨੂੰ ਨਹੀਂ ਸੁਣਨਾ, ਉਹਨਾਂ ਦੇ ਲਈ ਕਲੀਅਰ ਹੋ ਗਿਆ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਕਲੀਅਰ ਕਰਤਾ, ਮਲਕ ਜੇ ਕੰਨੀ ਸੁਣੀਂਦਾ ਮੂੰਹੋਂ ਦਿਖਾਲੇ ਆਏ। ਉਹ ਮੂੰਹ ਦਿਖਾਉਂਦਾ ਆਪਦਾ ਆ ਕੇ। ਅਤੇ ਜੇ ਆਪਾਂ ਵੀ ਦੇਖਣਾ ਚਾਹੁੰਦੇ ਹਾਂ, ਜਿਵੇਂ ਵਿਆਹ ਹੁੰਦਾ ਬੱਚੇ ਬੱਚੀ ਦਾ, ਅਤੇ ਉਹ ਮੂੰਹ ਦਿਖਾਲੀ ਦੀ ਰਸਮ ਨਹੀਂ ਕਰਦੇ ਆਪਾਂ, ਬਾਹਰੀ ਤੌਰ 'ਤੇ ਕਰਦੇ ਹਾਂ ਨਾ। ਉਹ ਜਦੋਂ ਮੂੰਹ ਦਿਖਾਈ ਦੀ ਰਸਮ ਹੁੰਦੀ ਹੈ ਫਿਰ ਕੋਈ ਸ਼ਗਨ ਦਿੱਤਾ ਜਾਂਦਾ ਇੱਕ ਦੂਜੇ ਨੂੰ, ਹੈ ਨਾ, ਇੱਕ ਦੂਸਰੇ ਦਾ ਮੂੰਹ ਦੇਖਿਆ ਜਾਂਦਾ। ਅਤੇ ਇੱਧਰ ਫਿਰ ਹੁਣ ਆਪਾਂ ਕਿਹੜਾ ਸ਼ਗਨ ਦੇਣਾ ਜੇ ਮੂੰਹ ਦਿਖਾਈ ਕਰਨੀ ਆ, ਕਿਹੜਾ ਸ਼ਗਨ ਦੇਣਾ? ਸਿਮਰਨ ਕਰਨਾ। ਕੀ ਕਰਨਾ ਜੀ? ਹੁਣ ਗੁਰਬਾਣੀ ਦੇ ਵਿੱਚ ਨਾਮ ਨੂੰ ਵੀ ਰਤਨ ਕਿਹਾ, ਨਾਮ ਨੂੰ ਰਤਨ ਕਿਹਾ, ਸਾਡੇ ਸਵਾਸਾਂ ਨੂੰ ਵੀ ਰਤਨ ਕਿਹਾ। ਅਤੇ ਕਲਯੁੱਗ ਦੇ ਵਿੱਚ ਇਹ ਜਿਹੜੀ ਸਾਨੂੰ ਦੇਹੀ ਮਿਲੀ ਹੈ ਇਹਨੂੰ ਵੀ ਰਤਨ ਕਿਹਾ। ਹੁਣ ਮਹਾਰਾਜ ਕੀ ਕਹਿੰਦੇ ਗੁਰਬਾਣੀ ਦੇ ਵਿੱਚ? ਕਹਿੰਦੇ ਰਤਨਾ ਕੇਰੀ ਗੁਥਲੀ ਰਤਨੀ ਖੋਲ੍ਹੇ ਆਏ। ਰਤਨਾਂ ਵਾਲੀ ਗੁਥਲੀ ਜਿਹੜੀ ਆ ਉਹ ਕਿਹਦੇ ਨਾਲ ਖੁੱਲ੍ਹੇਗੀ? ਰਤਨਾਂ ਨਾਲ ਹੀ ਖੁੱਲ੍ਹੇਗੀ। ਇੱਕ ਰਤਨ ਪਦਾਰਥ ਵਣਜਦੇ ਇੱਕ ਕੱਚੇ ਕੇ ਵਪਾਰ ਆਰਾਮ। ਜੇ ਅਸੀਂ ਬਾਹਰ ਮੁਖੀ ਆਰਟੀਫਿਸ਼ਲ ਕੋਈ ਚੀਜ਼ ਲੈ ਕੇ ਐਂ ਕਰਦੇ ਹਾਂ, ਹੈ ਨਾ, ਸਮਝ ਗਏ ਨਾ ਮੇਰਾ ਇਸ਼ਾਰਾ, ਐਂ ਕਰਦੇ ਹਾਂ ਉਹ ਆਪਾਂ ਰਤਨਾਂ ਦਾ ਵਪਾਰ ਨਹੀਂ ਕਰਦੇ। ਰਤਨਾਂ ਦਾ ਵਪਾਰ ਅਸੀਂ ਅੰਤਰਗਤ ਕਰਨਾ ਹੈ। ਅੰਤਰ ਗੁਰੂ ਅਰਾਧਨਾ ਜਿਹਵਾ ਜਪ ਗੁਰੂ ਨਾਓ ਨੇਤਰੀ ਸਤਿਗੁਰੂ ਪੇਖਣਾ ਸਰਵਨੀ ਸੁਣਨਾ ਗੁਰਨਾਓ। ਫਿਰ ਅੱਗੇ ਕੀ ਕਹਿੰਦੇ? ਵੱਖਰ ਤੈ ਬਣ ਜਾ ਰਿਹਾ ਦੂਹਾਂ ਰਹੀ ਸਮਾਏ ਜਿਨ ਗੁਰ ਪੱਲੇ ਨਾਨਕਾ ਮਾਨਕ ਵਣਜੇ ਸਹੀ। ਜਿਨ੍ਹਾਂ ਦੇ ਗੁਣ ਪੱਲੇ ਆ ਕਹਿੰਦੇ ਉਹੀ ਮਾਲਕ ਨੂੰ ਦਾ ਵਪਾਰ ਵਣਜ ਕਰਦੇ ਨੇ, ਮਾਲਕ ਦਾ ਵਣਜ ਕਰਦੇ ਨੇ। ਅਤੇ ਹੁਣ ਆਪਾਂ ਜੇ ਉਹ ਸ਼ਬਦ ਸੁਣਨਾ ਚਾਹੁੰਦੇ ਹਾਂ, ਜੇ ਮਾਲਕ ਦੇ ਦਰਸ਼ਨ ਕਰਨੇ ਚਾਹੁੰਦੇ ਹਾਂ, ਮੂੰਹ ਦਿਖਾਲੀ ਦੇਣੀ ਚਾਹੁੰਦੇ ਹਾਂ, ਤਾਂ ਫਿਰ ਆਪਾਂ ਨੂੰ ਸਿਮਰਨ ਕਰਨਾ ਪਏਗਾ। ਆਓ ਫਿਰ ਆਪਾਂ ਪਿਆਰ ਆ, ਇਹ ਕੀ ਹੈ ਜੀ? ਪਿਆਰ ਆ, ਪਿਆਰ ਦੇ ਵਿੱਚ ਸਿਮਰਨ ਕਰੀਏ ਕਿ ਛੇਤੀ ਛੇਤੀ ਸਾਨੂੰ ਮਾਲਕ ਮੂੰਹ ਦਿਖਾਏ ਆਪਦਾ, ਮਤਲਬ ਕਹਿੰਦਾ ਕਿ ਦਰਸ਼ਨ ਦੇਵੇ। ਦਰਸ਼ਨ ਜਦੋਂ ਦੇਗਾ ਕੀ ਹੋਏਗਾ? ਪ੍ਰਕਾਸ਼ ਹੀ ਪ੍ਰਕਾਸ਼ ਹੋਏਗਾ। ਜੋ ਮਾਲਕ ਜੀ ਦਾ ਸਰੂਪ ਹੈ, ਜੋ ਸਾਡੇ ਪਿਤਾ ਦਾ ਸਰੂਪ ਹੈ, ਜੋ ਰੱਬ ਦਾ ਸਰੂਪ ਹੈ, ਉਹ ਪ੍ਰਕਾਸ਼ ਹੈ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਤੋਜ ਕਹੀ ਜਾਏ, ਕੋਈ ਗਿਣਤੀ ਨਹੀਂ ਹੈ, ਲਿਮਿਟ ਨਹੀਂ ਹੈ ਵੀ ਉਹ ਇੰਨਾ ਕੁ ਪ੍ਰਕਾਸ਼ ਆ, ਉਹ ਅਨਹਦ ਪ੍ਰਕਾਸ਼ ਆ। ਤੁਹਾਡੀ ਦੇਖਣ ਵਾਲੀ ਅੱਖ ਚਾਹੀਦੀ ਹੈ, ਤੁਹਾਡੀ ਦੇਖਣ ਵਾਲੀ ਅੱਖ ਬਣ ਗਈ ਅਤੇ ਜਿੰਨੀ ਦੂਰ ਮਰਜ਼ੀ ਦੇਖ ਲਓ
ਤੁਹਾਨੂੰ ਮਾਲਕ ਹੀ ਦਿਖਾਈ ਦੇਗਾ। ਅਤੇ ਉਹ ਅੱਖ ਕਿਵੇਂ ਬਣਦੀ ਆ ਇਹ ਵੀ ਬਾਬਾ ਫਰੀਦ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦੱਸਿਆ। ਕਹਿੰਦੇ ਜਿਨ੍ਹਾਂ ਨੈਣ ਨਿੰਦਰਾਵਲੇ, ਜਿਵੇਂ ਅੱਖਾਂ ਦੇ ਵਿੱਚ ਨੀਂਦ ਹੋਵੇ, ਕਿੰਨੀ ਸੋਹਣੀ ਅੱਖ ਹੁੰਦੀ ਹੈ, ਹੈ ਨਾ, ਉਹ ਅੱਖ ਬਣਾ ਕੇ ਰੱਖਣੀ ਹੈ। ਕਹਿੰਦੇ ਜਿਨ੍ਹਾਂ ਨੈਣ ਨਿੰਦਰਾਵਲੇ ਤਿੰਨਾਂ ਮਿਲਣ ਕਵਾਓ, ਵੀ ਉਹ ਮਾਲਕ ਨੂੰ ਮਿਲ ਲੈਣਗੇ। ਅਤੇ ਉਹ ਪਿਆਰ ਵਾਲੀ ਅੱਖ ਜਦੋਂ ਤੁਸੀਂ ਬਣਾਉਂਦੇ ਹੋ ਉਹਦੇ ਵਿੱਚ ਕੌਣ ਭਰ ਜਾਂਦਾ? ਮਾਲਕ ਦਾ ਪ੍ਰਕਾਸ਼ ਭਰ ਜਾਂਦਾ। ਜਦੋਂ ਮਾਲਕ ਆਪ ਭਰ ਜਾਂਦਾ ਤਾਂ ਉਹ ਅੱਖਾਂ ਬੜੀ ਸੋਹਣੀ ਅਤੇ ਪਿਆਰੀ ਅੱਖ ਬਣਦੀ ਹੈ। ਅਤੇ ਜਦੋਂ ਕੋਈ ਦੇਖਦਾ ਨਾ ਗੌਰ ਨਾਲ, ਐਨ ਉਹਦੇ 'ਚ ਭਰਿਆ ਹੁੰਦਾ, ਉਹ ਅਲੱਗ ਹੀ ਪਤਾ ਲੱਗ ਜਾਂਦਾ। ਤੁਸੀਂ ਹੁਣ ਅਵਸਥਾ ਦੇ ਵਿੱਚੋਂ ਵਿਚਰ ਰਹੇ ਹੋ ਸਾਰੇ, ਤੁਹਾਡੇ ਰੋਜ਼ ਨਵੇਂ ਨਵੇਂ ਪ੍ਰੈਕਟੀਕਲ ਹੋ ਰਹੇ ਨੇ, ਅਤੇ ਇਹ ਤੁਸੀਂ ਚੈੱਕ ਕਰਨਾ, ਦੂਸਰੇ ਦੀ ਅੱਖ ਨੂੰ ਵੀ ਚੈੱਕ ਕਰਨਾ। ਕੋਈ ਪ੍ਰਚਾਰਕ ਕਥਾ ਕਰਦਾ ਉਹਦੀ ਅੱਖ ਵੱਲ ਵੀ ਦੇਖੋ ਵੀ ਇਹਨੇ ਅੱਖ ਬਣਾਈ ਹੈ ਜਾਂ ਨਹੀਂ ਬਣਾਈ। ਜੇ ਤਾਂ ਉਹਨੇ ਅੱਖ ਬਣਾਈ ਹੋਈ ਤੁਹਾਡੇ ਸਾਰਿਆਂ 'ਤੇ ਦ੍ਰਿਸ਼ਟੀ ਪਏਗੀ, ਅਤੇ ਜੇ ਉਹਨੇ ਅੱਖ ਨਾ ਬਣਾਈ ਹੋਈ ਤਾਂ ਫਿਰ ਤੁਹਾਡੇ 'ਤੇ ਦ੍ਰਿਸ਼ਟੀ ਤਾਂ ਪੈਣੀ ਨਹੀਂ। ਇਹ ਚੈੱਕ ਤੁਸੀਂ ਕਰਨਾ, ਚਾਹੇ ਟੀ ਵੀ 'ਤੇ ਬੈਠ ਕੇ ਸੁਣ ਰਹੇ ਹੋ ਕਿਸੇ ਨੂੰ, ਚਾਹੇ ਸਾਹਮਣੇ ਸੰਗਤ ਵਿੱਚ ਸੁਣ ਰਹੇ ਹੋ, ਅਸੀਂ ਤੁਹਾਨੂੰ ਪੁਆਇੰਟ ਦੱਸ ਰਹੇ ਹਾਂ। ਤੁਸੀਂ ਚੈੱਕ ਤੁਸੀਂ ਕਰਨਾ, ਅਜਮਾ ਕੇ ਤੁਸੀਂ ਦੇਖਣਾ। ਆਓ ਹੁਣ ਗੁਰਮੁਖ ਪਿਆਰਿਓ, ਮੂੰਹ ਦਿਖਾਲੀ ਵਾਸਤੇ ਆਪਾਂ ਪੈਸੇ ਇਕੱਠੇ ਕਰੀਏ। ਹਾਂਜੀ, ਆਓ ਫਿਰ ਅੱਖਾਂ ਬੰਦ ਕਰ ਲਓ। ਕਿਵੇਂ ਸਿਮਰਨ ਕਰਨਾ ਇੱਕ ਵਾਰੀ ਸੁਣ ਲਓ। ਨੇਤਰ ਬੰਦ ਕਰਕੇ, ਦੋ ਪੁਆਇੰਟ ਨੇ, ਖੱਬਾ ਪਾਸਾ ਅਤੇ ਸੱਜਾ ਪਾਸਾ, ਇਹ ਅੱਖਾਂ ਦੋ ਨੇ, ਮਨ ਇੱਕ ਆ। ਇੱਥੇ ਮਨ ਬਣਦਾ, ਇੱਥੇ ਨੱਕ ਦੀ ਨੋਕ ਦੀ, ਇੱਥੋਂ ਦੋਨੇ ਅੱਖਾਂ ਇੱਕ ਕਰਕੇ ਮੰਨਣਾ ਹੈ ਵੀ ਇੱਕ ਕਰਕੇ ਦੇਖਦੇ ਹਾਂ। ਆ ਨੱਕ ਦੀ ਨੋਕ ਤੋਂ ਅੱਗੇ ਇੱਥੇ ਦੇਖਣਾ ਸਪੇਸ ਨੂੰ। ਜਦੋਂ ਅੱਖਾਂ ਬੰਦ ਕਰਨ ਸਾਰ ਦੇਖੋਗੇ, ਨਵੇਂ ਗੁਰਮੁਖ ਨੂੰ ਦੱਸ ਰਿਹਾ ਸਪੈਸ਼ਲ, ਵੀ ਹਨੇਰਾ ਦਿਸੇਗਾ, ਇਹਨੂੰ ਦੇਖੀ ਜਾਓ ਦੇਖੀ ਜਾਓ, ਗੂੜਾ ਹਨੇਰਾ ਗੈਪ ਹੋ ਜਾਏਗਾ ਸਿਰਫ 5 ਸਕਿੰਟਾਂ 'ਚ, ਉਹ ਆਕਾਸ਼ ਵਾਂਗੂ ਦਿਖਾਈ ਦੇਗਾ। ਇਹਨੂੰ ਦੇਖਦਿਆਂ ਹੋਇਆਂ ਤੁਸੀਂ ਬੜੇ ਪਿਆਰ ਨਾਲ ਕਹਿਣਾ ਵਾਹੇ ਸੁਣ ਲੈਣਾ, ਵਾਹੇ ਬੋਲ ਕੇ ਵਾਹੇ ਸੁਣਨਾ, ਅੱਖਰ ਨਹੀਂ ਬਣਾ ਕੇ ਦੇਖਣੇ ਅੱਖਾਂ ਮੂਹਰੇ। ਫਿਰ ਬੜੇ ਪਿਆਰ ਨਾਲ ਅਦਬ ਨਾਲ ਕਹਿਣਾ ਗੁਰੂ, ਅਤੇ ਗੁਰੂ ਦੀ ਆਵਾਜ਼ ਸੁਣ ਲੈਣੀ ਹੈ। ਇਹਨੂੰ ਵਾਰ ਵਾਰ ਰਿਪੀਟ ਕਰਦੇ ਜਾਣਾ, ਬਾਰਿੰਗ ਵਾਰ ਵਾਰ ਪ੍ਰਭ ਜਪੀਏ। ਆਓ ਫਿਰ ਆਪਾਂ ਵਾਰ ਵਾਰ ਜਪ ਕੇ ਆਪਣੇ ਸਵਾਸਾਂ ਦਾ ਧੰਨ ਜਮ੍ਹਾਂ ਕਰਾਈਏ। ਕਰ ਲਓ ਨੇਤਰ ਬੰਦ, ਕਰੋ ਸ਼ੁਰੂ ਜੀ। ਵਾਹਿਗੁਰੂ, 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 ਵਾਹਿਗੁਰੂ।
वाहिगुरु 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 वाहिगुरु
अखा नहीं खोलनिया, ध्यान च बैठ जाओ, अखा बंद रखिया तो सामने देखी जाओ, बस कोई अंग पैर नहीं हिलाना, ना बोलना ना बुल खोलने, चुप करके देखी जाओ। अखां बंद ही रखो, बिल्कुल बेमामूलियां जी, ना मात्र अखां खोलो ते नेड़े देखो, सारियां अखां खोल के सामने नहीं देखना, बिल्कुल थोड़ियां जी अखां खोल के नेड़े देखो। इत्थे ही देखते हुए खाली खला नूं थोड़ियां जी पलकां होर खोलो, स्पेस नूं देखते रहो, तुहाडियां अखां दे नाल ही स्पेस आ खाली खला, इहनूं देखी जाओ। इहनूं देखते हुए आस्ता आस्ता स्लो स्लो करके सारियां अखां खोल लो। हाँ जी, वाहिगुरू जी का खालसा, वाहिगुरू जी की फतिह। हुण गुरमुख प्यारिओ, जदों आपां इस तरह सिमन करदे हाँ तो मन साफ हुंदा, मन की मैल उतरदी है। ਜਿਵੇਂ ਆਪਾਂ ਪਹਿਲਾਂ ਦੱਸਿਆ ਵੀ ਮੂੰਹ ਦਿਖਾਈ ਵਾਸਤੇ ਆਪਾਂ ਕੁਛ ਦੇਣ ਵਾਸਤੇ ਇਕੱਠਾ ਕਰ ਰਹੇ ਹਾਂ, ਕੀ ਇਕੱਠਾ ਕਰ ਰਹੇ ਹਾਂ, ਸਵਾਸ, ਕੀ ਕਰ ਰਹੇ ਜੀ, ਸਵਾਸਾਂ ਦਾ ਧੰਨ, ਜਿਹਦੀ ਕੋਈ ਕੀਮਤ ਹੀ ਨਹੀਂ ਦੇ ਸਕਦਾ ਸੰਸਾਰ 'ਤੇ। ਕੋਈ ਪਿਆਰ ਵਾਲਾ ਸਰੀਰ ਛੱਡ ਜੇ, ਆਪਾਂ ਕਹੀਏ ਮਾਲਕਾ ਸਾਰਾ ਕੁਛ ਲੈ ਲਾ, ਜ਼ਮੀਨ ਵੀ ਲੈ ਲਾ, ਪੈਸਾ ਵੀ ਲੈ ਲਾ, ਸਾਰਾ ਕੁਛ ਲੈ ਲਾ, ਵੀ ਇਹਨੂੰ ਸਾਹ ਦੇ ਦੇ, ਇੱਕ ਸਾਹ ਦੇ ਦੇ ਅਤੇ ਉਹ ਮਿਲਣਾ ਨਹੀਂ, ਅਤੇ ਕਿੰਨੀ ਕੀਮਤ ਆ ਸਵਾਸਾਂ ਦੀ। ਇਹ ਸਵਾਸਾਂ ਦੇ ਧਨ ਦੇ ਬਦਲੇ ਇੱਕ ਧਨ ਮਿਲਦਾ, ਉਹ ਹੈ ਨਾਮ ਧਨ। ਜਦੋਂ ਉਹ ਮਿਲਦਾ ਉਦੋਂ ਸਾਡਾ ਮਨ ਵੱਡੇ ਭਾਗਾਂ ਵਾਲਾ ਹੋ ਜਾਂਦਾ, ਉਹ ਸਤਿਗੁਰ ਦਿੰਦਾ, ਸਤਿਗੁਰ ਸਿੱਖ ਉਹ ਨਾਮ ਧਨ ਦੇ ਗੁਰ ਕਾ ਸਿੱਖ ਵਡਭਾਗੀ ਹੈ। ਵੱਡੇ ਭਾਗਾਂ ਦੀ ਲਿਸਟ ਵਿੱਚ ਆਪਾਂ ਆ ਜਾਂਦੇ ਹਾਂ। ਹੁਣ ਗੁਰਮੁਖ ਪਿਆਰਿਓ, ਮਾਲਕ ਦੱਸਿਆ ਗਿਆ ਹੈ ਕਿ ਗੁਰਮੁਖਾਂ ਨੇ ਇੱਕ ਛਿਨ ਦਰਸ਼ਨ ਮੰਗਿਆ ਮਾਲਕ ਦਾ, ਕਹਿੰਦੇ ਸਗਲ ਭਵਨ ਕੇ ਨਾਇਕਾ ਇੱਕ ਛਿੰਨ ਦਰਸ਼ ਦਿਖਾਏ। ਉਹ ਜਦੋਂ ਛਿੰਨ ਕੁ ਦਰਸ਼ਨ ਦਿੰਦਾ ਹੈ ਉਦੋਂ ਪ੍ਰਕਾਸ਼ ਆਉਂਦਾ ਸਾਹਮਣੇ, ਆ ਕੇ ਚਲਾ ਜਾਂਦਾ ਹੈ। ਪ੍ਰਕਾਸ਼ ਆਇਆ ਨਾ ਸਾਹਮਣੇ, ਸਰਚ ਲਾਈਟ ਵਾਂਗੂ ਆਇਆ, ਐਂ ਚਲਾ ਗਿਆ, ਉਹ ਇੱਕ ਛਿੰਨ ਦਰਸ਼ ਦਿਖਾ ਕੇ ਚਲਾ ਗਿਆ। ਇੱਕ ਉਹ ਕਹਿੰਦਾ ਵੀ ਮੇਰੇ ਕੋਲ ਆ ਚੱਲ ਕੇ, ਇੱਕ ਤਾਂ ਸਾਹਮਣੇ ਖੁਸ਼ੀ ਨਾਲ ਦਰਸ਼ਨ ਦਿੱਤੇ ਉਹਨੇ, ਇੱਕ ਕਹਿੰਦਾ ਮੇਰੇ ਕੋਲ ਚੱਲ ਕੇ ਆ। ਹੁਣ ਜਦੋਂ ਆਪਾਂ ਚੱਲ ਕੇ ਜਾਂਦੇ ਹਾਂ ਤਾਂ ਉਹ ਇੱਕ ਰਸਤੇ 'ਚ ਗੁਫਾ ਦਿਖਾਈ ਗਈ ਆ। ਕੀ ਦਿਖਾਈ ਗਈ ਜੀ? ਗੁਫਾ, ਜਿਸ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪੜ੍ਹਦੇ ਹੋ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਣ ਵਜਾਇਆ। ਉਹ ਗੁਫਾ ਵਿੱਚ ਕੀ ਹੁੰਦਾ? ਹਨੇਰਾ। ਗੁਫਾ 'ਚ ਚਾਨਣ ਨਹੀਂ ਹੁੰਦਾ, ਹਨੇਰਾ ਹੁੰਦਾ। ਗੁਫਾ ਕਹਿੰਦੇ ਨੇ ਜਦੋਂ ਇੱਕ ਪਾਸਿਓਂ ਵੜ ਜਾਈਏ ਦੂਸਰੇ ਪਾਸੇ ਰਾਹ ਨਾ ਹੋਵੇ ਨਿਕਲਣ ਨੂੰ, ਅੱਗੋਂ ਬੰਦ ਹੋਵੇ, ਉਸੇ ਰਾਹੀਂ ਵਾਪਸ ਆਈਏ, ਉਹਨੂੰ ਗੁਫਾ ਕਹਿੰਦੇ ਨੇ। ਹੁਣ ਮੰਨ ਲਓ ਵੀ ਮਾਲਕ ਨੇ ਇੱਥੇ ਦਰਸ਼ਨ ਦਿੱਤੇ, ਉਹ ਉੱਥੇ ਸਾਹਮਣੇ ਮਾਲਕ ਦਾ ਅਨਹਦ ਪ੍ਰਕਾਸ਼ ਹੈ ਬਹੁਤ ਜ਼ਿਆਦਾ। ਹੁਣ ਇੱਥੋਂ ਉੱਥੇ ਲੈ ਕੇ ਜਾਣਾ, ਆਹ ਗੁਫਾ ਹੈ ਰਸਤੇ 'ਚ। ਰਸਤੇ 'ਚ ਕੀ ਹੈ ਜੀ? ਗੁਫਾ। ਇੱਥੋਂ ਉੱਥੋਂ ਕੌਣ ਲੈ ਕੇ ਜਾਏਗਾ? ਸਤਿਗੁਰੂ। ਕੌਣ ਲੈ ਕੇ ਜਾਏਗਾ? ਜਿਹੜਾ ਮਾਲਕ ਦਾ ਆਗਿਆਕਾਰੀ ਪੁੱਤ ਨਾਮ ਵਿੱਚ ਸਮਾਇਆ ਹੋਏਗਾ, ਸ਼ਬਦ ਰੂਪ ਹੋਇਆ ਹੋਏਗਾ, ਉਹ ਸਤਿਗੁਰੂ ਉੱਥੇ ਲੈ ਕੇ ਜਾਏਗਾ। ਇੱਕ ਸਤਿਗੁਰੂ ਸਾਡੇ ਅੰਦਰ ਪ੍ਰਕਾਸ਼ ਰੂਪ ਵਿੱਚ ਆ। ਉਹ ਫਿਰ ਗੁਰਬਾਣੀ ਦੇ ਵਿੱਚ ਦੱਸਿਆ ਗਿਆ ਵੀ ਗੁਰੂ ਦੇ ਰਾਹੀਂ ਸਾਰਾ ਜਾਣਕਾਰੀ ਆਉਣੀ ਆ, ਅਤੇ ਸਤਿਗੁਰ ਦੇ ਕੋਲ ਕੁੰਜੀ ਆ, ਅਤੇ ਸਤਿਗੁਰ ਨੇ ਉੱਥੇ ਮਿਲਾਪ ਕਰਾਉਣਾ।
ਉਹਨੂੰ ਫਿਰ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਪੂਰੇ ਗੁਰ 'ਤੇ ਮਹਿਲ ਪਾਇਆ, ਪੂਰੇ ਗੁਰ 'ਤੇ ਮਹਿਲ ਪਾਇਆ, ਪਤ ਪ੍ਰਗਟ ਲੋਈ, ਨਾਨਕ ਅਨਹਦ ਧੁਨੀ ਦਰ ਵੱਜਦੇ, ਮਿਲਿਆ ਹਰ ਸੋਈ। ਹੁਣ ਆਪਾਂ ਨੂੰ ਗੁਫਾ ਦੇ ਵਿੱਚ ਹਨੇਰਾ ਹੈ, ਅਤੇ ਜਦੋਂ ਆਪਾਂ ਗੁਫਾ ਨੂੰ ਦੇਖਦੇ ਹਾਂ ਜਾਂ ਉਹਦੇ ਵਿੱਚ ਸਾਡੀ ਸੁਰਤੀ ਜਾਂਦੀ ਹੈ, ਗਾਂ ਇੱਕ ਚਾਨਣ ਦਿਸਦਾ, ਗਾਂ ਦਿਖਾਈ ਕੀ ਦਿੰਦਾ, ਚਾਨਣ। ਉੱਥੇ ਕਹਿੰਦੇ ਵੀ ਜੇ ਜਾਣਾ ਹੈ ਅਸਲੀ ਮਿਲਾਪ ਜਿਹੜਾ, ਇਹ ਤਾਂ ਦਿਖਾਤਾ ਨਾ, ਪਰਦਾ ਲਾ ਕੇ ਦਿਖਾਤਾ ਵੀ ਇਸ ਤਰ੍ਹਾਂ ਦਾ ਹੈ, ਉੱਥੇ ਜੇ ਜਾਣਾ ਤਾਂ ਸ਼ਰਤ ਰੱਖਤੀ ਮਾਲਕ ਨੇ। ਅਤੇ ਸ਼ਰਤ ਕਿਹੜੀ ਰੱਖੀ ਹੈ? ਕਹਿੰਦੇ ਪਹਿਲਾਂ ਮਰ, ਪਹਿਲਾਂ ਮਰ, ਪਹਿਲਾਂ ਮਰਨ ਕਬੂਲ, ਜੀਵਨ ਕੀ ਸਾਡ ਆਸ, ਹੋ ਸਭਨਾ ਕੀ ਰੇਨਕਾ, ਤੋ ਆਓ ਹਮਾਰੇ ਪਾਸ। ਹੁਣ ਮਰਨਾ ਕਿਵੇਂ ਆ? ਆ ਨਹੀਂ ਸਿਰ ਲਵਾ ਦੇਣਾ ਵੀ ਮਰ ਜਾਣਾ, ਉਹ ਸ਼ਬਦ ਦੁਆਰਾ ਮਰਨਾ ਹੈ। ਕਿਹਦੇ ਦੁਆਰਾ ਮਰਨਾ ਹੈ? ਸ਼ਬਦ ਦੇ ਦੁਆਰਾ ਮਰਨਾ ਹੈ। ਸ਼ਬਦ ਮਰੇ ਫਿਰ ਜੀਵੇ ਸਾਦੀ, ਫਿਰ ਸਦਾ ਲਈ ਜਿਉਂਦੇ ਹੋ ਜਾਓਗੇ, ਅਮਰ ਹੋ ਜਾਓਗੇ। ਮਤਲਬ ਕਹਿੰਦਾ ਵੀ ਜੰਮਣ ਮਰਨ ਤੋਂ ਉੱਪਰ ਉੱਠ ਖੜੋਗੇ। ਹੁਣ ਉਹ ਇੱਥੋਂ ਤੁਸੀਂ ਜਦੋਂ ਉੱਥੇ ਜਾਣਾ ਹੈ, ਸ਼ਬਦ ਬਹੁਤ ਤੇਜ਼ ਹੋਏਗਾ, ਉਹ ਤੇਜ਼ ਜਦੋਂ ਸ਼ਬਦ ਹੋਏਗਾ ਉਹਨੂੰ ਗੁਰਬਾਣੀ ਵਿੱਚ ਕਹਿੰਦੇ ਨੇ ਤੂਰ ਵੱਜਦਾ। ਕੀ ਕਹਿੰਦੇ ਨੇ? ਵਾਜੇ ਅਨਹਦ ਤੂਰੇ, ਉਸ ਨੂੰ ਕਹਿੰਦੇ ਨੇ ਮਾਲਕ ਦਾ ਗੱਜ ਕੇ ਬੋਲਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਗੁਰ ਸ਼ਬਦੀ ਗੋਬਿੰਦ ਗੱਜਿਆ, ਗੱਜ ਕੇ ਬੋਲਦਾ, ਉੱਚੀ ਬੋਲਦਾ ਮਾਲਕ। ਜਿਹੜਾ ਤਾਂ ਉਸ ਤੂਰ ਨੂੰ ਸੁਣ ਕੇ ਡਰ ਗਿਆ ਉਹ ਤਾਂ ਨਹੀਂ ਜਾਏਗਾ, ਠੀਕ ਹੈ ਜੀ। ਮਾਲਕ ਉਹਨੂੰ ਚਾਂਸ ਫਿਰ ਦਿੰਦਾ, ਤੂਰ ਫਿਰ ਵੱਜਦਾ। ਜਿਹੜਾ ਨਾ ਡਰਿਆ, ਤੂਰ ਸੁਣਦਾ ਰਿਹਾ, ਕਹੇਗਾ ਕੋਈ ਨਹੀਂ ਜਾਂਦੇ ਹਾਂ ਤਾਂ ਜਾਂਦੇ ਹਾਂ, ਜਾਵਾਂਗੇ ਤਾਂ ਮਾਲਕ ਕੋਲ ਹੀ, ਅਤੇ ਫਿਰ ਉੱਥੇ ਪਹੁੰਚੇਗਾ, ਉੱਥੇ ਮਹਿਲ ਪ੍ਰਕਾਸ਼ ਹੀ ਪ੍ਰਕਾਸ਼ ਹੋਏਗਾ। ਮਹਿਲ ਦੀ ਨਿਸ਼ਾਨੀ ਕੀ ਹੈ ਜੀ? ਉੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੋਏਗਾ। ਇਸ ਅਵਸਥਾ ਦੇ ਵਿੱਚ ਆਪਾਂ ਜਾਣਾ ਹੈ। ਉਦੋਂ ਪਹਿਲਾਂ ਰਸਤੇ 'ਚ ਇੱਕ ਗੇਟ ਆ, ਰਸਤੇ 'ਚ ਇੱਕ ਦਰਵਾਜ਼ਾ ਹੈ, ਉਹ ਜਿਹੜਾ ਦਰਵਾਜ਼ਾ ਹੈ ਉਹ ਆਪਾਂ ਪਹਿਲਾਂ ਖੋਲ੍ਹਣਾ ਹੈ। ਉਹ ਦਸਵੇਂ ਦਰਬਾਰ ਦਾ ਜਿਹੜਾ ਗੇਟ ਉਹ ਬੰਦ ਕੀਤਾ ਹੋਇਆ ਹੈ। ਹੁਣ ਜਿਹੜਾ ਦ੍ਰਿਸ਼ਮਾਨ ਦਰਵਾਜ਼ਾ ਇਹ ਤਾਂ ਆਪਾਂ ਖੋਲ੍ਹ ਲੈਂਦੇ ਹਾਂ, ਅਰਲ ਲੱਗੀ ਹੁੰਦੀ, ਕੁੰਡੀ ਲੱਗੀ ਹੁੰਦੀ, ਖੋਲ੍ਹਿਆ ਲੰਘ ਗਏ। ਇੱਧਰ ਹੁਣ ਕਿਹੜਾ ਦਰਵਾਜ਼ਾ? ਸੂਖਮ ਦਰਵਾਜ਼ਾ ਹੈ। ਕਿਹੜਾ ਦਰਵਾਜ਼ਾ ਜੀ? ਸੂਖਮ ਦਰਵਾਜ਼ਾ ਹੈ। ਹੁਣ ਇਹ ਦਰਵਾਜ਼ਾ ਬੰਦ ਕਿਵੇਂ ਹੁੰਦਾ ਅਤੇ ਖੁੱਲ੍ਹਦਾ ਕਿਵੇਂ ਹੈ? ਇਹ ਦਰਵਾਜ਼ਾ ਬੰਦ ਕਿਵੇਂ ਹੋਇਆ ਅਤੇ ਖੁੱਲ੍ਹੇਗਾ ਕਿਵੇਂ? ਇਹ ਦਰਵਾਜ਼ਾ ਬੰਦ ਉਦੋਂ ਹੋਇਆ ਜਦੋਂ ਇੱਕ ਜੋਤ ਦੋ ਹਿੱਸਿਆਂ 'ਚ ਵੰਡੀ ਗਈ। ਇੱਕ ਜੋਤ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ, ਇਹ ਦਰਵਾਜ਼ਾ ਬੰਦ ਹੋ ਗਿਆ। ਖੁੱਲ੍ਹੇਗਾ ਕਿਵੇਂ? ਦੋ ਹਿੱਸਿਆਂ ਵਿੱਚ ਵੰਡੀ ਜੋਤ ਨੂੰ ਇੱਕ ਜੋਤ ਕਰ ਲਓ ਅਤੇ ਉਹ ਖੁੱਲ੍ਹ ਗਿਆ। ਈਜ਼ੀ ਆ ਨਾ, ਸੌਖੀ ਸਮਝ ਲੱਗਦੀ ਹੈ ਨਾ। ਅਤੇ ਜਦੋਂ ਖੁੱਲ੍ਹੇਗਾ ਫਿਰ ਉਹਨੂੰ ਦੱਸਦੇ ਨੇ, ਕਹਿੰਦੇ ਬੜਾ ਚਿਰ ਹੋ ਗਿਆ ਖੋਲ੍ਹਿਆ ਨਹੀਂ ਆਪਾਂ ਉਹ ਦਰਵਾਜ਼ਾ। ਕਹਿੰਦੇ ਵੀ ਹੁਣ ਜੇ ਉਹ ਖੁੱਲ੍ਹੇਗਾ, ਜਿਵੇਂ ਹੁਣ ਆਪਾਂ ਅੱਗੇ ਵੀ ਉਦਾਹਰਨ ਦਿੱਤੀ ਹੈ ਵੀ ਇੱਕ ਆਪਾਂ ਘਰ ਕਹਿ ਲਓ, ਪਲਾਟ ਕਹਿ ਲਓ ਲੈ ਲਿਆ, ਚਾਰ ਦੁਆਰੀ ਹੋਈ ਹੋਈ ਹੈ, ਗੇਟ ਆਪਾਂ ਲਾਤਾ, ਜਿੰਦਰਾ ਲਾਤਾ, ਉਹ 25-30 ਸਾਲ ਆਪਾਂ ਗਏ ਹੀ ਨਹੀਂ, ਉਹਨੂੰ ਖੋਲ੍ਹਿਆ ਹੀ ਨਹੀਂ, ਅਤੇ ਉਹ ਦਰਵਾਜ਼ਾ, ਉਹ ਜਿੰਦਰਾ, ਉਹ ਉਹਦੀਆਂ ਜਿਹੜੀਆਂ ਨੇ ਮਰੂਏ ਵਗੈਰਾ, ਉਹ ਸਾਰਾ ਜਾਮ ਹੋ ਗਿਆ, ਜੰਗਾਲ ਪੈ ਗਿਆ। ਅਤੇ ਉਹ ਜਾਂਦਿਆਂ ਥੋੜ੍ਹਾ ਖੁੱਲ੍ਹ ਜਾਏਗਾ ਜੀ? ਜਾਂਦਿਆਂ ਛੇਤੀ ਖੁੱਲ੍ਹ ਜਾਏਗਾ ਨਾ? ਕੀ ਕਰਨਾ ਪਊ? ਥੋੜ੍ਹੇ ਨਾਲ ਉਹ ਜੰਗ ਜੰਗਾਲ ਜਿਹੜਾ ਲੱਗਾ ਉਹ ਹੌਲੀ ਹੌਲੀ ਮਾਰਨਾ ਪਵੇਗਾ, ਜਾਂ ਉਹਨੂੰ ਤੇਲ ਗਰੀਸ ਦੇਣਾ ਪਵੇਗਾ, ਹੈ ਨਾ, ਉਹ ਜੰਗਾਲ ਲਹਿ ਜੇ। ਜਿੱਥੇ ਜਾਮ ਹੋਏਗਾ, ਜ਼ਿਆਦਾ ਜਾਮ ਹੋਵੇ ਉੱਥੇ ਜ਼ੋਰ ਦੀ ਮਾਰਨਾ ਪਵੇਗਾ ਵੀ ਉਹ ਜੰਗ ਲਹਿ ਜੇ, ਅਤੇ ਇਹ ਇੱਕ ਵਾਰੀ ਰਮਾ ਹੋ ਜੇ। ਕੀ ਹੋ ਜੇ ਜੀ? ਰਮਾ ਹੋ ਜੇ, ਖੁੱਲ੍ਹਣ ਲੱਗ ਜੇ। ਇਹ ਫਿਰ ਹੁਣ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਾਂ ਨੂੰ ਦੱਸ ਰਹੇ ਨੇ, ਦੂਜੇ ਪਾਤਸ਼ਾਹ ਜੀ ਕਹਿੰਦੇ ਨੌ ਦਰਵਾਜ਼ੇ ਕਾਇਆ ਕੋਟ ਹੈ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜਾ,
दसवां गुप्त किया है। कहते बजर कपाट ना खुलनी, बड़ा कहते जिमें सीमेंट तेज रख के आप कहने भी टुटे ना, मिस्त्री को कहने होर पा रहे मसाला तेज कर, बजर कपाट ना खुलनी गुर शब्द खुलीजे। किमें खुलेगा जी? गुरु के शब्द का घन मारना पेगा, गुरु के शब्द का थौड़ा मारना पेगा। हुण जिवें आपां पहलां सिमरन कीता प्यार विच, जदों थौड़ा मारना है बजर कपाट खुलना है उदों सिमरन उच्ची करना पेगा। किन्ना जोर लगता जी जदों आपां घन मारदे हां, उपरों लिया के थौड़ा मारदे ना लिया के वड्डा जिहड़ा हुंदा, ते उहनूं कहिंदे ने बजर कपाट ना खुलनी गुर शब्द खुलीजे। वाह गुरु वाह गुरु, वह फिर फुरना नहीं आएगा, मन विचारा च नहीं जाएगा, क्योंकि उच्ची आवाज़ आ आपकी आवाज़ में आप सुनेगा। जदों फिर यह खुलेगा दसवां दरवाजा, तो फिर की होएगा? फिर अगे दस रहे ने कहते उत्थे अनहद वाजे वजनगे। कहते अनहद वाजे धुन वजदे गुर शब्द सुनीजे, कहते उत्थे धुन वजदी है ਹੈਨੀ, ਅਤੇ ਉਹ ਗੁਰੂ ਦੇ ਰਾਹੀਂ ਆਪਾਂ ਸੁਣ ਸਕਦੇ ਹਾਂ। ਜਦੋਂ ਸੁਣੇਗਾ ਫਿਰ ਕੀ ਹੋਏਗਾ? ਫਿਰ ਅੱਗੇ ਦੱਸਦੇ ਨੇ ਕਹਿੰਦੇ ਤਿੱਤ ਘੱਟ ਅੰਤਰ ਚਾਨਣਾ ਕਰ ਭਗਤ ਮਲੀਜੈ। ਕਹਿੰਦੇ ਉਹ ਘੱਟ ਮੀਨਜ ਸਰੀਰ, ਉਸ ਸਰੀਰ ਦੇ ਅੰਦਰ ਉਸ ਅੰਦਰ ਕੀ ਹੋਏਗਾ? ਚਾਨਣ ਹੋ ਜਾਏਗਾ, ਚਾਨਣਾ ਹੋ ਜਾਏਗਾ, ਪ੍ਰਕਾਸ਼ ਹੋ ਜਾਏਗਾ। ਕਹਿੰਦੇ ਤਿੱਤ ਘੱਟ ਅੰਤਰ ਚਾਨਣਾ ਕਰ ਭਗਤ ਮਲੀਜੈ, ਵੀ ਭਗਤੀ ਕਰਨੀ ਪਏਗੀ, ਭਗਤੀ ਨਾਲ ਮਿਲਾਪ ਹੋਣਾ ਹੈ। ਕਰ ਬੰਦੇ ਤੋਂ ਬੰਦਗੀ ਜਿਚਰ ਘੱਟ ਮੈਂ ਸਾਹੋ। ਫਿਰ ਕਹਿੰਦੇ ਜਦੋਂ ਮਿਲਾਪ ਹੋਇਆ ਤਾਂ ਦੇਖਿਆ ਵੀ ਮਾਲਕ ਤੂੰ ਤਾਂ ਸਾਰਿਆਂ ਦੇ ਵਿੱਚ ਆ, ਤੂੰ ਤਾਂ ਸਾਰਿਆਂ ਦੇ ਅੰਦਰ ਆ। ਸਭ ਘੱਟ ਰਾਮ ਬੋਲੇ, ਵੀ ਤੂੰ ਤਾਂ ਸਾਰਿਆਂ ਦੇ ਅੰਦਰ ਬੋਲਦਾ ਪਿਆ। ਸਭ ਘੱਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾਂ ਕੋਈ ਬੋਲੇ ਨਾ ਹੀ। ਫਿਰ ਪਤਾ ਲੱਗਾ ਵੀ ਇਹ ਹੁਣ ਬੁੱਝ ਲਿਆ, ਪਤਾ ਲੱਗ ਗਿਆ ਵੀ ਮਾਲਕ ਤੂੰ ਇੱਕੋ ਹੀ ਆ, ਤੇਰੇ ਬਰਾਬਰ ਕੋਈ ਨਹੀਂ ਹੈਗਾ, ਤੂੰ ਇੱਕੋ ਹੀ ਆ। ਫਿਰ ਉਹਨੂੰ ਜਦੋਂ ਆਪਾਂ ਦੇਖ ਲਿਆ, ਬੁੱਝ ਲਿਆ, ਫਿਰ ਗੁਰਬਾਣੀ ਗੁਰੂ ਮੋਹਰ ਲਾ ਰਹੇ ਨੇ, ਕਹਿੰਦੇ ਗੁਰ ਪ੍ਰਸ਼ਾਦੀ ਬੁੱਝਿਆ, ਗੁਰ ਪ੍ਰਸ਼ਾਦੀ ਬੁੱਝਿਆ, ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਫਿਰ ਕਹਿੰਦੇ ਸਭ ਮੈਂ ਇੱਕੋ ਵਰਤਦਾ ਜਿਨ ਆਪੇ ਰਚਨ ਰਚਾਈ। ਕਹਿੰਦੇ ਸਾਰਿਆਂ ਦੇ ਅੰਦਰ ਉਹੀ ਵੱਸਦਾ ਹੈ ਜਿਹਨੇ ਸਾਰੀ ਇਹ ਰਚਨਾ ਬਣਾਈ। ਅਤੇ ਅਸੀਂ ਲੜਦੇ ਹਾਂ ਇੱਥੇ, ਉਹ ਹਿੰਦੂ ਆ ਜੀ, ਉਹ ਮੁਸਲਮਾਨ, ਉਹ ਸਿੱਖ ਆ, ਉਹ ਇਸਾਈ ਆ, ਆਹ ਨੀਵੀਂ ਜਾਤ ਆ, ਉੱਚੀ ਜਾਤ ਆ, ਆਸ 'ਚ ਝਗੜੇ ਪਾਏ ਨੇ। ਅਤੇ ਮਾਲਕ ਕਹਿੰਦਾ ਸਾਰਿਆਂ ਦੇ ਅੰਦਰ ਮੈਂ ਵੱਸਦਾ ਜਿਹਨੇ ਸਾਰਾ ਰਚਨਾ ਬਣਾਈ ਆ, ਅਤੇ ਫਿਰ ਅਸੀਂ ਕਿਉਂ ਲੜਦੇ ਹਾਂ? ਅਸੀਂ ਨਹੀਂ ਲੜਦੇ, ਸਾਨੂੰ ਲੜਾਇਆ ਜਾਂਦਾ। ਅਤੇ ਲੜਾਉਣ ਵਾਲਾ ਕੌਣ ਆ? ਕਾਲ। ਅਤੇ ਕਾਲ ਲੜਾਉਂਦਾ ਪੰਜਾਂ ਦੁਆਰਾ। ਕਿਹਦੇ ਦੁਆਰਾ ਜੀ? ਕਾਲ ਦੇ ਕੋਲ ਪੰਜ ਯੋਧੇ ਨੇ, ਜਰਨੈਲ, ਬੜੇ ਤਕੜੇ ਯੋਧੇ ਨੇ। ਉਹ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਸਾਨੂੰ ਲੜਾਉਂਦੇ ਨੇ, ਝਗੜੇ ਕਰਾਉਂਦੇ ਨੇ, ਮਾਂ ਦੇ ਵਿੱਚ, ਪਿਤਾ ਦੇ ਵਿੱਚ, ਭਰਾ ਵਿੱਚ, ਭੈਣ ਵਿੱਚ, ਧੀ ਵਿੱਚ, ਪੁੱਤ ਵਿੱਚ, ਪਤਨੀ ਵਿੱਚ, ਕੌਣ ਆ? ਸਾਰਿਆਂ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ। ਜੇ ਪਿਤਾ ਗੁੱਸੇ ਬੋਲਿਆ, ਕ੍ਰੋਧ ਵਿੱਚ ਬੋਲਿਆ, ਗਾਂ ਪੁੱਤ ਨੂੰ ਬੋਲਿਆ, ਅਤੇ ਪੁੱਤ ਵਿੱਚ ਵੀ ਕ੍ਰੋਧ ਆ, ਇੱਧਰੋਂ ਕੌਣ ਬੋਲਿਆ? ਪਿਤਾ ਵੱਲੋਂ ਕ੍ਰੋਧ, ਅਤੇ ਉੱਧਰੋਂ ਕੌਣ ਬੋਲਿਆ? ਕ੍ਰੋਧ, ਝਗੜਾ ਹੋ ਗਿਆ। ਥੋੜ੍ਹੀ ਦੇਰ ਬਾਅਦ ਸ਼ਾਂਤ ਹੋ ਗਏ, ਉੱਧਰ ਬਹਿ ਕੇ ਕਮਰੇ 'ਚ ਪੈ ਗਿਆ, ਉੱਧਰ ਪੈ ਗਿਆ, ਅਤੇ ਮਨ ਸੋਚੀ ਜਾਂਦਾ ਕਾਹਤੋਂ ਮੈਂ ਬੋਲਦਾ, ਮੇਰਾ ਪਿਤਾ ਸੀ। ਉੱਧਰ ਪਿਤਾ ਸੋਚਦਾ ਮੇਰਾ ਪੁੱਤ ਸੀ, ਮੈਂ ਹੀ ਨਾ ਬੋਲਦਾ। ਉਹ ਸੋਚੀ ਜਾਂਦੇ ਹਾਂ, ਉਹ ਜਿਹੜੀਆਂ ਸੋਚਾਂ ਨੇ ਇਹ ਸੋਚਾਂ 'ਚ ਪਾ ਦਿੰਦੇ ਨੇ, ਆਪ ਪਾਸੇ ਹੋ ਗਏ, ਅਸੀਂ ਸੋਚੀ ਜਾਂਦੇ ਹਾਂ। ਸੋਚਦਿਆਂ ਸੋਚਦਿਆਂ ਸਾਡੇ ਕਿੰਨੇ ਸਵਾਸ ਚਲੇ ਗਏ, ਸਵਾਸਾਂ ਦੀ ਪੂੰਜੀ ਦਾ ਕਿੰਨਾ ਘਾਟਾ ਪੈ ਗਿਆ ਆਪਾਂ ਨੂੰ, ਵਿਅਰਥ ਚਲੇ ਗਏ ਸਵਾਸ। ਅਤੇ ਜੇ ਸਾਨੂੰ ਇਹ ਗਿਆਨ ਆਇਆ ਹੋਏਗਾ, ਇਹ ਖੇਡ ਸਮਝਿਆ ਹੋਏਗਾ, ਆਪਣ ਜਾਣ ਨੇ ਇੱਕ ਖੇਡ ਬਣਾਇਆ, ਫਿਰ ਪਤਾ ਲੱਗੇਗਾ ਵੀ ਅਸੀਂ ਤਾਂ ਲੜੇ ਹੀ ਨਹੀਂ। ਲੜਿਆ ਕੌਣ? ਕ੍ਰੋਧ, ਕ੍ਰੋਧ, ਵੀ ਅਸੀਂ ਪਿਓ ਪੁੱਤ ਨਹੀਂ ਲੜੇ। ਅਤੇ ਫਿਰ ਆਪਾਂ ਪਛਤਾਵਾ ਨਹੀਂ ਕਰਾਂਗੇ, ਫਿਰ ਆਪਾਂ ਪਛਤਾਵੇ ਦੇ ਵਿੱਚ ਨਹੀਂ ਜਾਵਾਂਗੇ, ਕਹਾਂਗੇ ਕੋਈ ਗੱਲ ਨਹੀਂ ਜੀ, ਬਾਅਦ 'ਚ ਬੇਟੇ ਨੂੰ ਸੱਦ ਲਾਂਗੇ, ਜਿਹਦੇ ਨਾਲ ਝਗੜਾ, ਕਹਾਂਗੇ ਕੋਈ ਗੱਲ ਨਹੀਂ, ਬਹੁਤ ਮਹਿਸੂਸ ਨਾ ਕਰੀ, ਛੇ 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 ਉਹ ਵੀ ਕਹਿ ਗਿਆ ਕੋਈ ਗੱਲ ਨਹੀਂ ਡੈਡੀ, ਹੈ ਨਾ, ਐਟ ਏ ਟਾਈਮ ਨਿਬੇੜ ਲਓ।
ਉਹਨੂੰ ਸੋਚ ਕੇ ਲੰਬਾ ਨਾ ਲੈ ਜਾਓ, ਕੁੜੀ ਨਾ ਜਾਓ ਅੰਦਰੇ ਅੰਦਰ ਵੀ ਮੈਨੂੰ ਉਹਨੇ ਐਂ ਬੋਲਿਆ ਐਂ ਬੋਲਿਆ, ਉਦੋਂ ਹੀ ਨਿਬੇੜਾ ਕਰ ਲਓ, ਸੱਦ ਲਓ ਅਤੇ ਸਮਝਾ ਦਿਓ ਕਿ ਕੋਈ ਨਹੀਂ ਪੁੱਤ ਮੈਂ ਤੈਨੂੰ ਬੋਲ ਬੈਠਾ ਮਹਿਸੂਸ ਨਾ ਕਰੇ। ਇੰਨੇ 'ਚ ਕੀ ਘੱਟ ਗਿਆ ਜੀ, ਕਲੀਅਰ ਹੋ ਗਿਆ, ਉਹ ਵੀ ਖੁਸ਼ ਆਪਾਂ ਵੀ ਖੁਸ਼। ਅਤੇ ਅੱਗੋਂ ਬੱਚਾ ਜੇ ਸਾਨੂੰ ਪਹਿਲਾਂ ਬੋਲ ਗਿਆ, ਜੇ ਬੱਚਾ ਗਲਤੀ ਮੰਨ ਲੈ ਗਿਆ ਤਾਂ ਕੀ ਹਰਜ਼ ਹੈ ਵੀ ਡੈਡੀ ਮੇਰੇ ਤੋਂ ਬੋਲਿਆ ਗਿਆ। ਇਸ ਤਰ੍ਹਾਂ ਫਿਰ ਇਹ ਪੰਜੇ ਜਾਣੇ ਸਾਨੂੰ ਝਗੜੇ ਕਰਾ ਕੇ ਸਾਡਾ ਜਿਹੜਾ ਮਨੁੱਖ ਜਾਮਾ ਮਿਲਿਆ ਮਾਲਕ ਨੂੰ ਮਿਲਣ ਵਾਸਤੇ, ਇਹ ਮੌਕਾ ਇਹ ਵਾਰੀ ਇਹ ਨਿਫਲ ਕਰਾ ਦਿੰਦੇ ਨੇ, ਇਹ ਮੌਕੇ ਨੂੰ ਖਿਜਾਉਂਦੇ ਨੇ ਵੀ ਇਹ ਮਾਲਕ ਨਾਲ ਮਿਲਾਪ ਨਾ ਕਰ ਸਕੇ। ਬਾਬਾ ਕਬੀਰ ਜੀ ਕਹਿੰਦੇ, ਕਹੋ ਕਬੀਰ ਪੰਚੋਂ ਕਾ ਝਗੜਾ, ਕਹੋ ਕਬੀਰ ਪੰਚੋਂ ਕਾ ਝਗੜਾ, ਝਗੜਤ ਜਨਮ ਗਵਾਇਆ। ਹੀਰੇ ਵਰਗਾ ਜਨਮ ਲੋਕ ਝਗੜਿਆਂ ਮਗਰ ਗਵਾ ਦਿੰਦੇ ਨੇ। ਵੱਟ ਪਿੱਛੇ ਥੋੜ੍ਹੀ ਜਿਹੀ ਵੱਟ ਵੱਢਣ ਪਿੱਛੇ ਲੋਕ ਝਗੜੇ ਕਰਦੇ ਲੜ ਪੈਂਦੇ, ਉਹਨੂੰ ਕਿਹਾ ਵਾਹਲਾ ਹੋਰ ਵੱਢ ਲਾ ਨਾਲੋ, ਮੈਂ ਹੁਣ ਲਾ ਦਿਆਂ ਕਿਸੇ ਨੂੰ, ਕਿੰਨੇ ਕੁ ਕਮਾਈ ਹੋ ਜਾਏਗੀ, ਵੱਢ ਲਾ ਹੋਰ ਵੱਢ ਲਾ, ਤੂੰ ਖੁਸ਼ ਚਾਹੀਦਾ, ਪਰ ਝਗੜਾ ਨਾ ਕਰ, ਲੜਾਈ ਨਾ ਕਰ। ਇਸ ਤਰ੍ਹਾਂ ਜਦੋਂ ਇਹ ਛੇਤੀ ਇਹ ਅਵਸਥਾ ਨਹੀਂ ਬਣਦੀ ਵੀ ਤੂੰ ਵੱਢ ਲਾ, ਵੱਢਣ ਦਿੰਦਾ ਹੀ ਨਹੀਂ ਅਗਲਾ, ਉਹ ਕਹੇਗਾ ਵੱਢ ਲਾ ਜਿਹੜਾ ਜਿਹਨੂੰ ਅੰਦਰੋਂ ਮਾਲਕ ਨਾਲ ਮਿਲਾਪ ਹੋ ਗਿਆ, ਨਾਮ ਦੀ ਪ੍ਰਾਪਤੀ ਹੋ ਗਈ, ਉਹਨੂੰ ਸਬਰ ਆ ਗਿਆ, ਉਹਨੂੰ ਸੰਤੋਖ ਆ ਗਿਆ, ਉਹਨੂੰ ਪਤਾ ਲੱਗ ਗਿਆ ਵੀ ਕੁਛ ਸਮੇਂ ਲਈ ਆਏ ਹਾਂ, ਕੋਈ ਗੱਲ ਨਹੀਂ, ਜਦੋਂ ਕਿਤੇ ਕੁਦਰਤੀ ਮਿਹਨਤੀ ਕਰਾਏਗਾ ਕੋਈ ਆਪੇ ਵੱਟਾਂ ਪੈ ਜਾਣਗੀਆਂ, ਹੈ ਨਾ, ਕੋਈ ਗੱਲ ਨਹੀਂ। ਇਸ ਕਰਕੇ ਮਾਲਕ ਨੂੰ ਮਿਲਣ ਵਾਸਤੇ ਸਾਨੂੰ ਮੌਕਾ ਮਿਲਿਆ, ਚਾਂਸ ਮਿਲਿਆ, ਇਹਨੂੰ ਹੱਥੋਂ ਨਾ ਗਵਾਈਏ। ਭਾਈ ਪ੍ਰਾਪਤ ਮਾਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾਕਾਮ, ਮਿਲ ਸਾਧ ਸੰਗਤ ਭੱਜ ਕੇਵਲ ਨਾਮ। ਮੈਂ ਜੀ ਇੱਥੇ ਜ਼ਮੀਨ ਲਈ ਸ਼ੂਗਰ ਮਿਲ ਦੇ ਕੋਲੇ, ਅਤੇ ਮੈਂ ਸੋਚਿਆ ਵੀ ਚਲੋ ਪਲਾਟ ਉਹ ਇਕੱਠੀ ਵੇਚ ਦਿੰਦੇ ਹਾਂ, ਵੀ ਇਕੱਠੇ ਪੈਸੇ ਆਉਣਗੇ, ਚਲੋ ਗਾਂਹ ਕੋਈ ਹੋਰ ਕਾਰੋਬਾਰ ਕਰ ਲਵਾਂਗੇ। ਤਾਂ ਉਹ ਕਿਤੇ ਇਕੱਠੀ ਵਿਕੀ ਨਾ, ਮੇਰੇ ਕੋਲ ਤਿੰਨ ਚਾਰ ਗਰੀਬ ਬੰਦੇ ਇਕੱਠੇ ਹੋ ਕੇ ਆ ਗਏ, ਕਹਿੰਦੇ ਜੀ ਸਾਨੂੰ ਛੋਟੇ ਛੋਟੇ ਪਲਾਟ ਦੇ ਦਿਓ। ਮੈਂ ਕਿਹਾ ਜੀ ਮੈਂ ਇਕੱਠੀ ਵੇਚਣੀ, ਮੈਂ ਘਰ ਰਹਿ ਗਈ ਤੀ, ਮੈਂ ਚਲੋ ਘਰ ਬਣ ਜਾਣਗੇ ਇਹਨਾਂ ਦੇ, ਹੈ ਨਾ, ਬੜੇ ਸਸਤੇ ਰੇਟ 'ਤੇ ਮੈਂ ਉਹਨਾਂ ਨੂੰ ਲੈ ਲਓ ਪਲਾਟ। ਉਹਨਾਂ ਨੇ ਪਲਾਟ ਲੈ ਲਏ, ਅਤੇ ਜਿਹੜਾ ਗਾਂਹ ਸੀ ਬੰਦਾ ਇੱਕ, ਉਹਨੇ ਰੌਲਾ ਪਾ ਲਿਆ, ਕਹਿੰਦੇ ਜੀ ਰਸਤਾ ਇਸ ਤਰ੍ਹਾਂ ਆਇਆ, ਇੱਥੇ ਜਾਂਦਾ ਇੱਥੇ ਜਾਂਦਾ। ਚਲੋ ਪਟਵਾਰੀ ਆਇਆ ਅਤੇ ਨਿਸ਼ਾਨਦੇਹੀ ਹੋਈ, ਉਹਦੇ ਵੱਲੀ ਡੇਢ ਕਰਮ ਚਲਾ ਗਿਆ, ਥੱਡੇ ਲਾ ਕੇ ਦੁਬਾਰਾ ਉਹਨੇ ਫੇਰਵਾ ਲਿਆ। ਮੈਂ ਚੱਕਣੋਂ ਤਲ ਜਾਣੋ ਰਿਹਾ, ਤੁਸੀਂ ਯਕੀਨ ਕਰੋਗੇ ਮੈਂ 2 ਫੁੱਟ ਆਪਦੇ ਵਾਲੀ 'ਚ ਪੱਕਾ ਹੀ ਛੱਡਦਾ। ਮੈਂ ਹਲੋ ਖੁਸ਼ ਚਾਹੀਦੇ ਤੁਸੀਂ, ਨਹੀਂ ਕੌਣ ਛੱਡਦਾ ਜੀ ਲੰਮਾ ਰਸਤਾ, 2 ਫੁੱਟ ਕਿੰਨੀ ਜਗ੍ਹਾ ਬਣ ਜਾਂਦੀ। 11 ਫੁੱਟ ਦਾ ਰਸਤਾ ਸੀ, ਮੈਂ 15 ਫੁੱਟ ਦਾ ਰਸਤਾ ਕੀਤਾ ਜੀ, ਆਪਦੇ ਕੋਲੋਂ ਹੋਰ ਛੱਡਿਆ ਮੈਂ ਵੀ ਉਹਨਾਂ ਦੇ ਵਿਚਾਰਿਆਂ ਦੀਆਂ, ਕਿਸੇ ਟਾਈਮ ਉਹ ਵੀ ਕੋਈ ਗੱਡੀ ਲੈਣਗੇ ਘਰ, ਗੱਡੀ ਵੜਦੀ ਹੋਵੇ, ਹੈ ਨਾ, ਕੋਈ ਫਰਕ। ਮਨ ਹੀ ਸਮਝਾਉਣਾ ਨਾ, ਗੱਲ ਤਾਂ ਮਨ ਸਮਝਾਉਣ ਦੀ ਹੈ ਨਾ, ਅਤੇ ਜੇ ਹੁਣ ਮਨ ਤਾਂ ਸਮਝੂ ਜੇ ਉਹਨੂੰ ਕੋਈ ਥੋੜ੍ਹਾ ਜਿਹਾ ਸਬਰ ਆਇਆ ਹੋਏਗਾ, ਸੰਤੋਖ ਆਇਆ ਹੋਏਗਾ। ਅਤੇ ਸਬਰ ਸੰਤੋਖ ਕਹਿੰਦੇ ਨਾਲ ਆਏਗਾ, ਨਾਮ ਨਾਲ ਆਏਗਾ। ਕਹਿੰਦੇ ਨਾਲ ਆਏਗਾ ਜੀ, ਨਾਮ ਦੀ ਪ੍ਰਾਪਤੀ, ਨਾਮ ਮੰਗਿਆ ਕਰੋ ਮਾਲਕ ਤੋਂ, ਹੋਰ ਨਾ ਮੰਗਿਆ ਕਰੋ ਕੁਛ, ਵਿਣ ਤੋਂ ਦੋ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇ ਨਾਮ ਸੰਤੋਖੀ ਹੈ ਉਤਰੇ ਮਨ ਕੀ ਭੁੱਖ। ਦੇਖੋ ਕਿੰਨਾ ਕਲੀਅਰ ਆ, ਕਦੀ ਨਾਮ ਮੰਗਿਆ, ਦੁਨਿਆਵੀ ਚੀਜ਼ਾਂ ਮੰਗਦੇ ਹਾਂ, ਮਹਾਰਾਜ ਜ਼ਮੀਨ ਬਣ ਜੇ, ਮਹਾਰਾਜ ਪਲਾਟ ਮਿਲ ਜੇ, ਮਹਾਰਾਜ ਵੀਜ਼ਾ ਲੱਗ ਜੇ, ਮਹਾਰਾਜ ਗੱਡੀ ਮਿਲ ਜੇ, ਘਰ ਬਹਿ ਜੇ, ਉਹ ਪੈ ਜੇ, ਦੁਨਿਆਵੀ ਚੀਜ਼ਾਂ। ਇਹਦਾ ਮਤਲਬ ਕਿ ਜੇ ਅਸੀਂ ਇਹ ਚੀਜ਼ਾਂ ਮੰਗਦੇ ਹਾਂ ਤਾਂ ਕਾਲ ਤੋਂ ਮੰਗਦੇ ਹਾਂ, ਕਿਹਦੇ ਤੋਂ ਮੰਗਦੇ ਹਾਂ, ਕਾਲ ਤੋਂ। ਅਤੇ ਮਾਲਕ ਨੇ ਤਾਂ ਨਾਮ ਹੀ ਰੱਖਿਆ ਜੀ ਕੋਲੇ, ਮਾਲਕ ਨੇ ਕੀ ਰੱਖਿਆ ਜੀ, ਨਾਮ, ਬਾਕੀ ਕਿਹਨੂੰ ਸੌਂਪਤਾ, ਕਾਲ ਨੂੰ। ਅਤੇ ਅਸੀਂ ਨੌਕਰ ਆ ਸਾਡਾ ਕਾਲ, ਅਸੀਂ ਉਹ ਨੌਕਰ ਤੋਂ ਕਿਉਂ ਮੰਗੀਏ, ਅਸੀਂ ਆਪਦੇ ਖਸਮ ਤੋਂ ਮੰਗੀਏ। ਅਸੀਂ ਕਹਿੰਦੇ ਤੋਂ ਮੰਗੀਏ ਜੀ, ਆਪਣੇ ਮਾਲਕ ਨੂੰ ਖਸਮ ਕਹਿੰਦੇ ਆਪਾਂ, ਉਹਦੇ ਤੋਂ ਮੰਗੀਏ। ਅਤੇ ਸਾਡਾ ਮਾਲਕ ਕੌਣ ਆ, ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਸੱਚ, ਉਹਦੇ ਤੋਂ ਮੰਗੋ। ਪਹਿਲੀ ਗੱਲ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਤੁਸੀਂ ਉਹ ਹੋ ਕੇ ਤਾਂ ਵੇਖੋ ਇੱਕ ਵਾਰੀ, ਉਹਦੇ ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ, ਅਸੀਂ ਉਹਦੇ ਹੋ ਜਾਓ ਸਾਰਾ ਜੱਗ ਹੀ ਹੋ ਜਾਏਗਾ। ਆਪਾਂ ਕਿਉਂਕਿ ਗਿਣਤੀ ਵਧਾਈਏ ਵੀ, ਤੁਸੀਂ ਉਹਦੇ ਹੋ ਕੇ ਬਣ ਕੇ ਰਹੋ, ਸਾਰਾ ਜੱਗ
ਤੁਹਾਡਾ ਹੋ ਜਾਏਗਾ। ਕਿੱਡੀ ਵੱਡੀ ਯੁਕਤੀ ਹੈ ਜੀ। ਕਿੱਥੇ ਅਸੀਂ ਇੱਕ ਇੱਕ ਨੂੰ ਜੋੜਨਾ, ਕਿੱਥੇ ਤੁਸੀਂ ਮਾਲਕ ਦੇ ਹੋ ਜੋ ਸਾਰੇ ਜੁੜ ਗਏ ਤੁਹਾਡੇ ਨਾਲ, ਹੈਨੀ। ਅਤੇ ਅੱਜ ਆਪਾਂ ਨਿਰਸਵਾਰਥ ਪ੍ਰਚਾਰ ਕਰਦੇ ਪਏ ਹਾਂ। ਨਿਰਸਵਾਰਥ ਦਾ ਮਤਲਬ ਇਹ ਹੁੰਦਾ ਵੀ ਕਿਸੇ ਤੋਂ ਕੋਈ ਮੰਗਦੇ ਨਹੀਂ, ਆਪਦੀ ਕਿਰਤ ਕਮਾਈ ਕਰਦਿਆਂ ਹੋਇਆਂ ਸੱਚੀ ਸੁੱਚੀ ਭਗਤੀ ਕਰਦੇ ਹਾਂ, ਸੱਚੀ ਸੁੱਚੀ ਕਿਰਤ ਕਰਦੇ ਹਾਂ, ਕਿਸੇ ਦੇ ਨਾਲ ਬੇਈਮਾਨੀ ਧੋਖਾ ਠੱਗੀ ਸਾਰਿਆਂ ਨੂੰ ਕਹਿੰਦੇ ਨਹੀਂ ਕਰਨੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਸ਼ਾਇਦ ਮੈਂ ਅੱਗੇ ਦੱਸੀ ਕਿ ਨਹੀਂ ਦੱਸੀ। ਆਪਣੀ ਸੰਗਤ ਦੇ ਵਿੱਚ ਗੁਰਮੁਖ ਨੇ, ਉਹਨਾਂ ਨੇ ਮੈਨੂੰ ਕੁਛ ਪੈਸੇ ਫੜਾਏ, ਮੈਂ ਨਾਂ ਨਹੀਂ ਲੈਣਾ ਉਹਨਾਂ ਦਾ, ਬੈਠੇ ਨੇ ਹੁਣ ਵੀ ਸੰਗਤ ਵਿੱਚ, ਕੋਈ ਮੇਰੇ ਤੋਂ ਲਿਖਤ ਨਹੀਂ ਕਰਾਈ। ਕਿੰਨੇ ਕੁ ਪੈਸੇ ਫੜਾਏ ਹੋਣਗੇ ਮੈਨੂੰ? ਬਹੁਤ ਜ਼ਿਆਦਾ। ਅਤੇ ਮੈਂ ਉਹਨਾਂ ਨੂੰ ਜਦੋਂ ਫੜਾਏ, ਮੈਂ 2 ਮਹੀਨੇ ਬਾਅਦ ਫੋਨ ਕੀਤਾ, ਮੈਂ ਕਿਹਾ ਜੀ ਆਹ ਤੁਹਾਡੀ ਸਾਡੇ ਕੋਲ ਰਕਮ ਪਈ ਹੈ, ਤੁਸੀਂ ਲੈ ਜਾਓ ਆ ਕੇ। ਅੱਜ ਕੱਲ੍ਹ ਦੁਨੀਆ ਬੇਈਮਾਨ ਹੋ ਜਾਂਦੀ, ਕੀ ਖਿਆਲ ਹੈ ਜੀ? ਬਹੁਤ ਜ਼ਿਆਦਾ ਰਕਮ ਆ ਜੀ, ਥੋੜ੍ਹੀ ਨਹੀਂ ਹੈ। ਉਹਨਾਂ ਨੇ ਅੱਗੋਂ ਕੀ ਕਿਹਾ, ਕਹਿੰਦੇ ਸਾਨੂੰ ਨਹੀਂ ਕੋਈ ਗੱਲ ਨਹੀਂ, ਤੁਸੀਂ ਰੱਖੋ, ਜਦੋਂ ਸਾਨੂੰ ਲੋੜ ਹੋਈ ਲੈ ਲਵਾਂਗੇ। ਉਹਨਾਂ ਨੇ ਭਰੋਸਾ ਕੀਤਾ ਮੇਰੇ 'ਤੇ। ਕੀ ਕੀਤਾ ਜੀ? ਭਰੋਸਾ ਕੀਤਾ। ਅਤੇ ਵਾਹਿਗੁਰੂ, ਜੇ ਮੈਂ ਕਾਲਵਾਸ ਹੋ ਕੇ ਭਰੋਸਾ ਤੋੜਦਿਆਂ ਤਾਂ ਮੇਰੇ ਵਰਗਾ ਕੋਈ ਕੀ ਕਹਿ ਲਾਂਗੇ, ਕਿਰਤਕਾਨ ਕਹਿ ਲਓ, ਹੈ ਨਾ, ਲਾਲਚੀ ਕਹਿ ਲਓ, ਲੋਭੀ ਕਹਿ ਲਓ, ਹੈ ਨਾ, ਕੋਈ ਨਹੀਂ ਹੋਏਗਾ। ਇੱਥੋਂ ਤੱਕ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਆਪਦੇ ਆਪ ਨੂੰ ਥੋੜ੍ਹੀ ਜਿਹੀ ਵੀ ਆਪਦੇ ਆਪ ਨੂੰ ਕਲੀਨ ਰੱਖਿਆ ਜਾਏ, ਵੀ ਜਦੋਂ ਮੈਂ ਹੁਣ ਕਰ ਲਵਾਂਗਾ, ਜਦੋਂ ਮੈਂ ਮਾਲਕ ਕੋਲ ਜਾਵਾਂਗਾ ਤਾਂ ਮਾਲਕ ਹੈਗਾ ਪੁੱਤ ਹਿਸਾਬ ਕਿਤਾਬ ਤੇਰਾ, ਜਾਂ ਦੁਬਾਰਾ ਤੈਨੂੰ ਫਿਰ ਜਾਣਾ ਪਏਗਾ, ਕਰਕੇ ਆ, ਨਿਬੇੜ ਕੇ ਆ, ਮੈਂ ਦੁਬਾਰਾ ਆਉਣਾ ਨਹੀਂ ਚਾਹੁੰਦਾ। ਅਤੇ ਮੈਂ ਕਿਉਂ ਲਿਖ ਕੇ ਲੈ ਕੇ ਜਾਵਾਂ ਮਨ ਦੀ ਪੱਟੀ 'ਤੇ ਕਿ ਮੈਂ ਦੁਬਾਰਾ ਆਵਾਂਗਾ? ਜੇ ਮੈਂ ਕਰ ਗਿਆ ਬੇਈਮਾਨੀ, ਫਿਰ ਮੈਨੂੰ ਆਉਣਾ ਹੀ ਪਏਗਾ ਚੁਕਾਉਣ ਵਾਸਤੇ, ਸਮਝ ਗਏ ਨੇ? ਇਹ ਲੈਣ ਦੇਣ ਦਾ ਸੰਬੰਧ ਕਾਲ ਦੇ ਇਲਾਕੇ 'ਚ ਹੈਗਾ, ਭੁਲੇਖਾ ਦੂਰ ਕਰ ਦਈਏ। ਇਸ ਕਰਕੇ ਕਦੀ ਕਿਸੇ ਦਾ ਹੱਕ ਨਾ ਮਾਰੋ, ਜਿਹਦੀ ਚੀਜ਼ ਹੈ ਉਹਨੂੰ ਕਹੋ ਜੀ ਆਹ ਤੁਹਾਡੀ ਚੀਜ਼ ਦਿਖੀ ਹੈ, ਆਪਦੀ ਚੱਕ ਲਓ, ਆਹ ਤੁਹਾਡਾ ਸੋਨਾ ਪਿਆ ਜੀ ਲੈ ਲਓ। ਕਈ ਬੰਦੇ ਜਾਂਦੇ ਆ ਨਾ, ਕਈਆਂ ਦੇ ਜਵਾਕ ਜੇਬ 'ਚੋਂ ਪੈਸੇ ਕੱਢ ਲੈਂਦੇ ਆ, ਆਪਾਂ ਆਪਦਾ ਘਰ ਸਮਝ ਕੇ ਟੰਗ ਦਿੰਦੇ ਨਾ, ਉਹ ਜਦੋਂ ਉਹਨਾਂ ਨੂੰ ਮੌਕਾ ਲੱਗਦਾ ਵਿੱਚੋਂ 100, 200, 500 ਹਜ਼ਾਰ ਕੱਢ ਕੇ ਲੈ ਜਾਂਦੇ, ਪਤਾ ਤਾਂ ਲੱਗ ਜਾਂਦਾ ਜੀ, ਹੈ ਨਾ। ਮਤਲਬ ਮੇਰਾ ਸਮਝਾਉਣ ਦਾ ਇਹ ਆ ਵੀ ਜੇ ਆਪਾਂ ਮਾਲਕ ਨੂੰ ਤੁਸੀਂ ਮਿਲਣਾ ਚਾਹੁੰਦੇ ਹੋ ਨਾ, ਬਿਲਕੁਲ ਕਲੀਨ ਹੋ ਜਾਓ, ਸਾਫ਼ ਹੋ ਜਾਓ, ਸਬਰ ਰੱਖੋ, ਮਾਲਕ ਤੁਹਾਨੂੰ ਬਹੁਤ ਕੁਛ ਦੇਗਾ। ਪਿਤਾ ਦੇ ਸਾਡੇ ਨੂੰ ਪਤਾ ਹੈ ਕਿ ਮੇਰੇ ਬੱਚੇ ਨੂੰ ਹੁਣ ਇਸ ਚੀਜ਼ ਦੀ ਲੋੜ ਆ, ਬਿਨ ਬੋਲਿਆਂ ਜਾਣਦਾ ਉਹ, ਅਤੇ ਕਿਵੇਂ ਦੀ ਪੂਰੀ ਕਰੂਗਾ ਉਹ? ਜਦੋਂ ਤੁਸੀਂ ਉਹਦੇ ਹੋ ਜਾਓਗੇ ਤਾਂ ਫਿਰ ਕਿਵੇਂ ਦੀ ਪੂਰੀ ਕਰੇਗਾ? ਤੁਸੀਂ ਮਾੜਾ ਜਿਹਾ ਸੋਚੋਗੇ ਨਾ, ਐਂ ਨਹੀਂ ਐਂ ਹੋ ਜੇ, ਮਾਲਕ ਦੇ ਤੁਸੀਂ ਉਹਨੂੰ ਪਿਆਰ ਕਰੋਗੇ, ਤੁਹਾਨੂੰ ਪਿਆਰ ਕਰੇਗਾ, ਤੁਹਾਡਾ ਮਨ ਉਹਨੂੰ ਭਾਰੇਗਾ, ਉਹਨੂੰ ਹੋ ਜਾਏਗਾ ਵੀ ਕਿਹੜਾ ਟਾਈਮ ਹੋਵੇ ਮੈਂ ਬੱਚੇ ਦੀਆਂ ਮੰਗ ਪੂਰੀ ਕਰਾਂ। ਇੰਨਾ ਦਿਆਲੂ ਆ ਸਾਡਾ ਪਿਤਾ, ਸਿਰਫ ਕੀ ਚਾਹੁੰਦਾ ਸਾਡੇ ਤੋਂ? ਪਿਆਰ। ਕੀ ਚਾਹੁੰਦਾ ਜੀ? ਮਾਲਕ ਸਾਡੇ ਤੋਂ ਕੁਛ ਨਹੀਂ ਮੰਗਦਾ, ਪਿਆਰ ਮੰਗਦਾ। ਸਾਚ ਕਹੂੰ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ, ਤਿੰਨ ਹੀ ਪ੍ਰਭ ਪਾਇਓ। ਹਰ ਭਗਤ ਹਰ ਕਾ ਪਿਆਰ ਹੈ, ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਜੇ ਕਹਿੰਦੇ ਗੁਰਮੁਖ ਮਾਲਕ ਦੀ ਵਿਚਾਰ ਕਰਨ, ਅਤੇ ਹਰੀ ਦੀ ਭਗਤੀ ਕੀ ਹੈ ਜੀ? ਪਿਆਰ। ਹਟ ਨਹੀਂ ਗਾ, ਸਰੀਰ ਨੂੰ ਤਕਲੀਫ ਦੇਣਾ ਭਗਤੀ ਨਹੀਂ ਹੈ, ਮਨ ਨੂੰ ਟਿਕਾਉਣਾ ਹੈ। ਸਰੀਰ ਟਿਕਾ ਲਿਆ, ਮਨ ਤਾਂ ਭੱਜਿਆ ਫਿਰਦਾ ਰਿਸ਼ਤੇਦਾਰੀਆਂ 'ਚ, ਇੱਧਰ ਉੱਧਰ ਗੇੜੇ ਕੱਢੀ ਜਾਂਦਾ, ਉਹਨੂੰ ਟਿਕਾਓ। ਅਤੇ ਜਿਹਨੂੰ ਮਨ ਨੂੰ ਟਿਕਾਉਣਾ ਹੈ, ਉਹ ਮਨ ਕਿੱਥੇ ਆ ਸਰੀਰ 'ਚ? ਨੇਤਰਾਂ 'ਚ। ਕਿੱਥੇ ਜੀ? ਅੱਖਾਂ 'ਚ ਆ ਮਨ। ਅੱਖਾਂ 'ਚੋਂ ਮਨ ਨੂੰ ਫਿਰ ਇੱਕ ਜੋਤ ਕਰਕੇ ਅਤੇ ਭਗਤੀ 'ਚ ਬਹਿ ਜਾਓ। ਅੱਜ ਮੈਂ ਪੁਆਇੰਟ ਦੱਸਦਾ ਤੁਹਾਨੂੰ, ਗੁਰਮੁਖਾਂ ਦੇ ਨਾਲ ਮੇਰੀ ਵਿਚਾਰ ਡਿਸਕਸ ਹੁੰਦੀ ਹੈ,
गुरमुख मीन मेरे जीवन साथी मेरी सिंघनी, क्योंकि भी संशपाई ने मैं भी संशपाई हाँ तो भगती असी कट्ठिया की है तो विचार करते सीगे तो करद्या करद्या गुरमुखा ने फिर मैं जना दसिया आपका कहते जी सिमरन करके वाहेगुरु जाप करके वाहेगुरु जाप आप पाउन मिल के करते हैं ना किमें करते हैं पाउन मिल के वाह गुरु ये पाउन मिले ना वाह अंदर गई सह गया वाह बाहर गया गुरु इनू पाउन मिलना कहते हैं जो तुम चुप कर गए थोड़ी देर बाद जाप करन तो बाद जो वेखो टिक गया फिर सैलेंट हो जाओ फिर पाउन तो वक् हो जाओ तो पाउन तो वक् कितने हो गए तुम सामने सुन नू देखना शुरू कर दो सामने सुन नू देखना शुरू कर दो जपना बंद कर दो बस ये तुसी पाउन तो वक् समझ लग गई जी पाउन तो वक् हो गई इस तरह तुसी भी करया करो सिमरन करन तो बाद जदों वेख्या भी हुण टका बन गया आनंद आ रहा है ना जिन्नी देर जपन नू जी करता जपी चलो जपी चलो जपी चलो एक समय ते आन के जी करता चुप कर दी उदों मूँह बंद करके सामने देखो इतनी इत्थे मन ने वसना इहनू की कहने आपां सुन की कहने सुन कहने कहिंदे सतगुर ते पाए विचारा सुन समाध सचे घर वारा इत्थे साडा घर आ ठीक है जी सो गुरमुख प्यारिओ आओ फिर आपां उह जिहड़ा बज्जर कपाट होया होया उहनू आपां जोर दी घण मार के खोलीए थौड़ा मारीए भी उह बज्जर कबाट की है जी फुरने की है जी ख्याल ख्याल ही ने ते क्योंकि सूखम मन तो मन डिवाइड हो गया दो हिस्सों के विच तो सूखम ही दरवाजा है ठीक है नी ते सूखम ही हथियार सूखम ही थौड़ा जिहड़ा आपां मारना है ठीक है नी आओ फिर आपां सारे गुरमुख नेत्र बंद करके थोड़ा जिहा जोर दी उच्ची सुमंग करिए क्योंकि वह दसवें द्वार का गेट खुल जाए तो अगे प्रकाश ही प्रकाश साडा मालक सानू आपकी बुकल विच लै ले कर लो नेत्र बंद जी करो शुरू वाह गुरु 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 What?
ਵਾਹਿਗੁਰੂ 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 Oh!
ਵਾਹਿਗੁਰੂ।